पहली वीडियो मैं अपलोड की सी मिस्टर सेवक मकैनिकल से 2010-11 वो अज भी पई है वीडियो यार मैं शौक वजो वीडियो पाई सी मैं पता तो है भी इतने पैसे पुसे तो मिलते हैं पर घट पढ़े लिखे है अंग्रेजी अंग्रूजी तो आती नहीं सी है ना अच्छा जी तो वह मैं उदो कोई समझ नहीं लगी कई यार जो मेरी वीडियो किसी के सामने आती है कुछ पिंड के लोग या कुछ रिश्तेदार माहौल लाइज कर देते अच्छा जी वो कहें की किता तू कि घरद ने मैं अज तक क्या गल किसी मेरी शकल नहीं पसंद किसी मेरी आवाज़ नहीं पसंद हद तो वह चाहन वाले है ना। हाँ जी हाँ जी मैं आपकी फोटो पा दी पेज पर एक दो बंद ने कमेंट किया कि यह साड़ी रोटी च लत मारन वाला बंदा ठीक है भी यार चलो मैं ना वीडियो बनाऊंगा मैं वीडियो नहीं पाँगा चल ठीक है ना आरो तो मैं नहीं पाँगा है यार पहले लख वीडियो तो बनी पाई आरो तो मैथों वधिया बनी जाऊंगा देखो 2-4% तो होंगे ही है जो जिन्होंने डीमोटिवेट कर ला होंगे मैं इन्हें तो पता ही पैसे आने ही है क्योंकि मैं पता तो होंगे सही 2010 का ही है पर पढ़ाई भी घाट करके नहीं पता यानी कि मैं उतों तक पहुँच नहीं सकता जो कि 2016 ही पता लगा खुशी तो होंगी जो आपको उदो पास्यों पैसा तो मतलब 100 रुपया भी आए पास्यों जो है ना कितने 100 डॉलर आ गया खुशी तो होंगी होंगी है वीर जी सत श्रीकाल जी सत श्रीकाल जी आप जी दी मुढ़ली पढ़ाई कितों हुई अपने बचपन बारे परिवार बारे दसो जी मुढ़ली पढ़ाई तो कह सकते भी नॉर्मल जिमें अपना हाई स्कूल से पिंड उतो 10 पढ़िया मैं बस इन्नी की पढ़ाई सी अच्छा जी परिवार बाकी नॉर्मल जिमें आम पिंड होंगे है ना नॉर्मल सी अपना कोई ज़्यादा अपने परिवार भी पढ़े लिखे है नहीं सके डैडी 8 पढ़े सके आपका कारोबार से चलो नाल थोड़ी जी वही सी अच्छा 2 किल्ले की बस आही अपना जिंदगी सी बाकी स्कूलों आना घर काम करना स्कूल जाना बस आई निकल गई जिंदगी बचपन अच्छा जी खेतीबाड़ी नालों अलग सब तो पहला तुसी केड़ा किता आरंभ किया जी बस मेरे एक दिमाग जिच हुंदा सीगा वी यार कुछ आपका करना है ना आपका किता करना घर सीगा वधिया कारोबार अपना ठीक चली जांदा सीगा ते मैनू इह हुंदा ही आ कुछ ना कुछ करना कुछ ना कुछ करना किते काफ़ी किते आ सिखे सुखे भी काफ़ी आ ते मैनू थोड़ा जिहा जिवें कि बिजली वाला किता जिहनू आपां इलैक्ट्रीशियन कह दिंदे हां ना जां बस इस चीज़ों का थोड़ा शौक जिहा सीगा इन्हां दा। अच्छा जी इना मेन परपज थोड़ा शौक से कि घर की मजबूरी से नहीं नहीं आप एवें जिमें आम लोग नहीं कह देंगे यार भाई अं हालांकि एवें नजायज ही है ना इमोशनल जहा कर देंगे कोई नहीं सही सी नॉर्मल वधिया चलता ही परिवार अपना यही कोई गल नहीं कोई मजबूरी नहीं सी मैं शौक से। अच्छा जी कितनी उम्र होगी जो तुसी शुरुआत की 93 च 10वीं की है। हाँ जी उस तो बाद जिमें पिंड मोटर की दुकान होंगी है ना उन्होंने दिन ना यह हों जिमें अजक तो माइंड सैट अपना कनेडा अमरीका चाहे आस्ट्रेलिया हो गया है ना हाँ जी उन्होंने दिन ये चीज़ा नहीं होंगे ही उतो यह हों जो जवाक पढ़ गया ना हर घर के तकरीबन हों भी कोई किता सीख ला यार कि वो किता की जिमें हम मैं घरद ने भेजता कहते जा तू पखिया का मोटर का काम ही सीख ला घर हाँ भी चल काम नहीं करना तो घर का ही कर लिया करेगा कितने ना कि कोई जानकारी वादी है बिल्कुल चलो मैं आए पिंड दुकान सी मोटर की उन्होंने कहता उत्थे मैं जान लग गया बस अं शौक पा फिर मैं ऐ लगा भी यार काम वधिया तरीके होर सीखना चाहिए पर कारण देखा जिमें हम आप अक्सर जिमें मैं दुकान पर गया ना मोटर वाली तो जो हूँ देखो उन्होंने भी गाँव काम सीखा देखो पढ़ाई नहीं होंगी है ना इन्हों की पिंड जिन्हें भी मिस्त्री होंगे वीर पढ़ाई वाले बहुत घट होंगे आई काम सीख के चलो वधिया रुजगार आपके चलाए होंगे जानकारी उन्होंने पढ़िया तो वध हो जाती है ये गल आ पर जी पढ़ाई वह भी लाजमी है इस ये लाजमी है थ्योरी जिन हाँ थ्योरी कह दें आप चलो मैं ये जाया करा उ दुकान पर चलो उन्होंने बी आ कोयल वाला मोटर पर पा दे इतों कनैक्शन आए हैं जोड़ने यानी कि उन्होंने आप
ਕਿਸੇ ਦਾ ਪੱਖਾ ਸੜਿਆ, ਉਹਦੇ 'ਚ ਕੋਇਲ ਪਾਏ, ਤਾਰਾਂ ਲਾਈਆਂ, ਚਲਾਤਾ, ਪਰ ਉਹ ਘੁੰਮਦਾ ਕਿਵੇਂ ਆ? ਹਾਂਜੀ, ਉਹਨੂੰ ਉਹਦੀ ਵਾਟ ਕਿੰਨੀ ਆ, ਬਿਜਲੀ ਕਿੰਨੀ ਖਾਂਦਾ, ਜਿਵੇਂ ਪਹਿਲਾਂ ਕੰਪਨੀ ਦਾ ਵਧਿਆ ਸੀ ਉਹੋ ਜਿਹੀ ਸਪੀਡ ਕਿਉਂ ਨਹੀਂ ਬਣੀ? ਇਹ ਚੀਜ਼ਾਂ ਬਾਰੇ ਘੱਟ ਮਤਲਬ ਕਿ ਮਿਸਤਰੀਆਂ ਨੂੰ ਹੁੰਦਾ, ਠੀਕ ਕੁਛ ਮਿਸਤਰੀ ਤਾਂ ਚਲੋ ਹੱਦ ਤੋਂ ਵੱਧ ਆਪਾਂ ਕਹਿ ਸਕਦੇ ਵੀ ਉੱਥੋਂ ਤੱਕ ਤਾਂ ਕੋਈ ਪਹੁੰਚ ਨਹੀਂ ਸਕਦਾ, ਕਈ ਮਿਸਤਰੀ ਤਾਂ ਇੰਨੇ ਡੂੰਘੇ ਜਾਂਦੇ ਹੁੰਦੇ ਆ। ਅੱਛਾ ਜੀ। ਪਰ ਜ਼ਿਆਦਾਤਰ ਆਪਾਂ ਕਾਪੀ ਕਿਵੇਂ ਪੇਸਟ ਹੀ ਹੁੰਦਾ, ਮੈਂ ਵੀ ਚਲੋ ਐਂ ਕਰਦਾ ਹੁੰਦਾ ਜੀ, ਜਿਵੇਂ ਕਿ ਕਾਪੀ ਪੇਸਟ ਵਾਲਾ ਕੰਮ ਇਹੀ ਜਿਵੇਂ ਮੈਨੂੰ ਦੱਸਿਆ ਉਵੇਂ। ਮੈਂ ਕਿਹਾ ਯਾਰ ਉਹ ਦਿਮਾਗ 'ਚ ਕੀੜਾ ਸੀ ਵੀ ਇਹ ਘੁੰਮਦਾ ਕਿਵੇਂ ਆ, ਇਹਨੂੰ ਆ ਕਪੈਸਟਰ ਕਿਉਂ ਲਾਇਆ, ਇਹਨਾਂ ਬਾਰੇ ਜਾਣਨਾ ਲਾਜ਼ਮੀ ਆ। ਮੈਂ ਚਲੋ ਮੈਂ ਕੋਸ਼ਿਸ਼ ਕੀਤੀ ਪਰ ਨਹੀਂ ਕੋਈ ਮੈਨੂੰ ਮਿਲਿਆ ਨਹੀਂ ਹਾਲ। ਫਿਰ ਮੈਂ ਸੋਚਿਆ ਮੈਂ ਕਿਹਾ ਪੜ੍ਹਾਈ ਕੀਤੀ ਜਾਵੇ ਇਹਦੀ, ਅਤੇ ਪੜ੍ਹਾਈ ਵਾਸਤੇ ਵੀ ਮੈਨੂੰ ਕੁਛ ਖਾਸ ਮਿਲਿਆ ਨਹੀਂ, ਚਲੋ ਮੈਂ ਐਂ ਫਿਰ ਲੱਗਦਾ ਰਿਹਾ। ਫਿਰ ਜੋ ਮੈਨੂੰ ਕਿਤਾਬਾਂ ਕਿਤੂਬਾਂ ਕੁਛ ਮਿਲ ਗਈਆਂ ਸੀ, ਮੈਂ ਉਹ ਤੋਂ ਕੁਛ ਸਿੱਖਿਆ। ਪਰ ਕਿਤਾਬਾਂ ਦੀ ਜਿਹੜੀ ਲੈਂਗੁਏਜ ਆ ਲਿਖੀ ਹੁੰਦੀ ਨਾ ਵਿੱਚ, ਉਹਦੀ ਭਾਸ਼ਾ, ਉਹ ਆਮ ਬੰਦੇ ਵੱਸੋਂ ਬਾਹਰ ਆ। ਇੱਕ ਚਾਹੇ ਮੈਂ ਚਾਹੇ ਮੈਨੂੰ ਗਿਆਨ ਵੀ ਆ ਬਿਜਲੀ ਦਾ ਸੀਗਾ ਨਾ, ਪਰ ਮੇਰੇ ਵਾਸਤੇ ਵੀ ਉਹ ਮੁਸ਼ਕਲ ਸੀਗੀ ਉਹ ਕਿਤਾਬਾਂ ਪੜ੍ਹਨੀਆਂ। ਅਤੇ ਕੁਛ ਜ਼ਿਆਦਾ ਯਾਨੀ ਕਿ ਮੈਨੂੰ ਕਿਤਾਬਾਂ ਨੇ ਵੀ ਸਾਥ ਦਿੱਤਾ, ਦੇ ਨਾਲ ਤਜਰਬਾ ਤਾਂ ਹੋ ਜਾਂਦਾ। ਬਸ ਐਂ ਸ਼ੌਂਕ ਪੈਂਦਾ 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 ਵੀ ਗਾਂਹ ਹੋਰ ਅੱਗੇ ਹੋਰ ਅੱਗੇ ਹੋਰ ਅੱਗੇ ਹੋਰ, ਇਹ ਚੀਜ਼ ਮੈਨੂੰ ਅੱਗੇ ਲੈ ਗਈ। ਤੁਸੀਂ ਕਿੰਨਾ ਸਮਾਂ ਇਸ ਕੰਮ ਨਾਲ ਜੁੜੇ ਰਹੇ? ਦੇਖੋ ਜੀ, ਮੈਂ 95 ਤੋਂ ਕਾਫੀ ਜ਼ਿਆਦਾ ਇਸ ਤਰ੍ਹਾਂ ਗਿਆ, 95-96 ਤੋਂ ਲੈ ਕੇ ਅਤੇ 2016-17 ਤੱਕ ਤਾਂ ਕਾਫੀ ਜ਼ਿਆਦਾ ਕੀਤਾ ਕੰਮ। ਅੱਛਾ ਜੀ। ਇੱਕ ਸਮਾਂ ਆਉਂਦਾ ਜੀ ਤੁਸੀਂ ਸੋਸ਼ਲ ਮੀਡੀਆ 'ਤੇ ਆਉਂਦੇ, ਉਹ ਤੁਹਾਡਾ ਆਉਣ ਦਾ ਕਾਰਨ ਕੀ ਰਿਹਾ, ਕਿਵੇਂ ਤੁਹਾਡਾ ਸਬੱਬ ਬਣਿਆ ਜੀ ਸੋਸ਼ਲ ਮੀਡੀਆ ਨੂੰ ਜੁਆਇਨ ਕਰਨ ਦਾ? ਬਸ ਉਹੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਮੈਨੂੰ ਬਸ ਉਹ ਸ਼ੌਂਕ ਵੀ ਹੋਰ ਅੱਗੇ ਹੋਰ ਅੱਗੇ ਹੋਰ ਅੱਗੇ ਕੀ ਹੈ, ਇੱਕ ਮਤਲਬ ਕਿ ਕਹਿ ਸਕਦੇ ਕੁਦਰਤ ਵੱਲੋਂ ਮੈਨੂੰ ਇਹ ਰਹਿੰਦਾ ਵੀ ਯਾਰ ਨਵੀਂ ਨਵੀਂ ਟੈਕਨੋਲੋਜੀ ਦੇ ਨਾਲ ਜਾਣਕਾਰੀ ਲਈਏ ਨਵੀਂ ਟੈਕਨੋਲੋਜੀ ਨਾਲ। ਅਤੇ ਉਦੋਂ ਫਿਰ ਕੁਛ ਅਖਬਾਰਾਂ 'ਤੇ ਮੈਂ ਕੋਈ ਲੇਖ ਜਿਹਾ ਪੜ੍ਹਿਆ ਸੀਗਾ, ਇਹ ਗੱਲ ਹੈਗੀ 2005 ਦੀ, 2005 ਦੇ ਵਿੱਚ ਕੋਈ ਅਖਬਾਰ 'ਚ ਮੈਂ ਲੇਖ ਪੜ੍ਹਿਆ ਵੀ ਇੱਕ ਇੰਟਰਨੈੱਟ ਹੁੰਦਾ, ਉਹਨਾਂ ਤੁਸੀਂ ਸਾਰੀ ਦੁਨੀਆ ਨਾਲ ਜੁੜ ਸਕਦੇ ਆ। ਉਹ ਮੈਂ ਉਸ ਤੋਂ ਬਾਅਦ ਉਹ ਚੀਜ਼ ਨੂੰ ਮੈਂ ਕਿਹਾ ਯਾਰ ਕੀ ਹੁੰਦਾ, ਕੀ ਇੰਟਰਨੈੱਟ ਕੀ ਹੁੰਦਾ। 2005 ਤੋਂ ਮੈਂ ਉਹਦੇ ਪਿੱਛੇ ਉਹ ਚੀਜ਼ ਪਿੱਛੇ ਲੱਗ ਗਿਆ ਨਾ, ਦਿਮਾਗ 'ਚ ਕੀੜਾ ਪੈ ਆ ਗਿਆ ਕਿ ਵੀ ਯਾਰ ਇਹ ਦੇਖਣਾ ਕੀ ਆ। ਚਲੋ ਹੌਲੀ ਹੌਲੀ ਮੇਰੇ ਕੋਲ ਘਰ ਮੈਂ ਜਿਵੇਂ ਸ਼ੌਂਕ ਤੁਹਾਨੂੰ ਦੱਸਿਆ ਟੈਕਨੋਲੋਜੀ, ਉਦੋਂ ਗਾਣੇ ਗੁਣੇ ਜਿਹੇ ਨਹੀਂ ਭਰਦੇ ਹੁੰਦੇ ਮੋਬਾਈਲਾਂ ਦੇ ਵਿੱਚ, ਹਾਂਜੀ ਹਾਂਜੀ, ਜਾਂ ਫੋਟੋ ਜਾਂ ਗਾਣੇ ਹੈ ਨਾ, ਇਹਨਾਂ ਕੰਮਾਂ ਨਹੀਂ ਹੁੰਦਾ, ਜਾਂ ਨਿੱਕੀਆਂ ਮੋਟੀਆਂ ਗੇਮਾਂ ਜੀ ਆਉਂਦੀਆਂ ਸੀ। ਬਿਲਕੁਲ ਬਿਲਕੁਲ। ਮੇਰੇ ਕੋਲ ਇੱਕ ਕੰਪਿਊਟਰ ਮੈਂ ਲਿਆ ਸੀਗਾ, ਇੱਕ ਤਾਂ P4 ਆਏ ਸੀ, ਇੱਕ P3 ਸੀ, P3 ਸੀਗਾ। ਅੱਛਾ ਜੀ। ਬਹੁਤ ਸਲੋ ਚੱਲਦਾ ਹੁੰਦਾ ਜੀ, ਉਹਦੇ 'ਚ ਵਿੰਡੋ ਹੁੰਦੀ ਸੀਗੀ 98। ਅੱਛਾ ਜੀ। ਉਹਦੇ 'ਚ ਇੰਟਰਨੈੱਟ ਵੀ ਕੋਈ ਨਹੀਂ ਸੀ, ਉਸ ਤੋਂ ਬਾਅਦ ਸ਼ਾਇਦ ਵਿੰਡੋ ME ਆਈ, ME 'ਚ ਉਹ ਆਇਆ ਸੀਗਾ ਇੰਟਰਨੈੱਟ ਆਪਸ਼ਨ, ਉਸ ਤੋਂ ਬਾਅਦ XP ਆ ਗਈ ਹੈ ਨਾ। ਅਤੇ ਉਹ ਮਤਲਬ ਕਿ ਉਹ ਚੀਜ਼ 'ਤੇ ਮੈਨੂੰ ਗੌਰ ਕਰਦਾ ਰਿਹਾ ਕਰਦਾ ਰਿਹਾ, ਗੌਰ ਕਰਦਾ ਰਿਹਾ ਕਰਦਾ ਰਿਹਾ, ਅਤੇ ਅਖੀਰ 2008-09 ਦੇ ਵਿੱਚ ਆਪਣੇ 2G ਨੈੱਟ ਚੱਲ ਪਏ, ਮੋਬਾਈਲ ਆ ਗਏ ਸੀਗੇ 2G, ਕੁਛ ਨੋਕੀਆ ਦੇ ਸੀਗੇ ਹੁਣ, ਉਹ 'ਤੇ ਸਲੋ ਸਲੋ ਜਿਹਾ ਨੈੱਟ ਚੱਲਦਾ ਹੁੰਦਾ। ਜੇ ਤੁਸੀਂ ਗੂਗਲ ਦੇ ਪੇਜ ਵੀ ਖੋਲ੍ਹਣਾ ਨਾ, ਉਹਦੇ ਲਈ ਵੀ ਤੁਹਾਨੂੰ 2 ਮਿੰਟ ਵੇਟ ਕਰਨੀ ਪੈਂਦੀ ਸੀ, ਜਿਹੜਾ ਕਿ ਹੁਣ ਅੱਖ ਦੇ ਝਮੱਕੇ ਤੋਂ ਪਹਿਲਾਂ ਖੁੱਲ੍ਹਿਆ ਪਿਆ ਹੁੰਦਾ। ਬਿਲਕੁਲ। ਅਤੇ ਉਸ ਸਮੇਂ ਚਲੋ ਐਂ ਮੈਂ ਚਲਾਉਂਦਾ ਰਿਹਾ ਨੈੱਟ ਹੈ ਨਾ, ਚਲਾਉਂਦਾ ਚਲਾਉਂਦੇ ਉਹ ਜਾਣਕਾਰੀ ਹੋ ਗਈ, ਲਗਾ ਹੋ ਗਿਆ, ਕਿਉਂਕਿ ਹੁਣ ਆਪਾਂ ਨੂੰ ਪਤਾ ਵੀ ਜਿਹਨੇ ਅੱਜ ਨੈੱਟ ਚਲਾ ਲਿਆ, ਤੁਸੀਂ ਕਿਸੇ ਵੀ ਬੰਦੇ ਕੋਲ ਚਲਾ ਲਓ ਨੈੱਟ ਹੈ ਨਾ, ਹਾਂਜੀ, ਮੰਨ ਕੇ ਚਲੋ ਵੀ ਉਹ ਬੰਦਾ ਉੱਥੇ ਤਾਂ ਨਹੀਂ ਰਹਿੰਦਾ, ਉਦੋਂ ਗਾਂਹ ਵੱਧਦਾ ਹੀ ਆ। ਬਿਲਕੁਲ। ਉਦੋਂ ਗਾਂਹ ਵੱਧਦਾ, ਹੋਰ ਦੇਖਦਾ ਇਹ 'ਚ ਕੀ ਨਿਕਲਦਾ, ਹੋਰ ਦੇਖਦਾ ਕੀ ਨਿਕਲਦਾ ਹੈ ਨਾ। ਉਵੇਂ ਇਹ ਹੋ ਗਿਆ, ਉਹ ਜੋ ਗੂਗਲ ਚੱਲਿਆ ਉਹਦਾ ਜੋ ਸਰਚ ਮਾਰ ਲਈ, ਹੋਰ ਦੀਆਂ ਹੋਰ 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 ਦੇਖਦੇ ਰਹਿਣਾ ਕੀ ਨਿਕਲਦਾ ਵਿੱਚੋਂ, ਉਹ ਬਸ ਐਂ ਦੇਖਦੇ ਦੇਖਦੇ ਮੈਂ ਸੋਸ਼ਲ ਮੀਡੀਆ 'ਤੇ ਆ ਗਿਆ। ਹੁਣ ਮੈਨੂੰ ਪਤਾ ਇਸ ਚੀਜ਼ ਦਾ ਹੈਗਾ 2010 ਕੁ ਤੋਂ ਹੈਗਾ, ਕਹਿ ਸਕਦੇ ਹਾਂ 2010 ਤੋਂ ਮਤਲਬ ਤੁਹਾਡੀ ਸ਼ੁਰੂਆਤ ਹੋਈ ਜੀ। ਹਾਂ, ਮੇਰੀ ਪਹਿਲੀ ਵੀਡੀਓ ਮੈਂ ਅਪਲੋਡ ਕੀਤੀ ਸੀ, ਅੱਜ ਵੀ ਪਈ ਆ ਉਹ, ਤੁਸੀਂ ਵੇਖ ਸਕਦੇ ਹੋ, ਮਿਸਟਰ ਸੇਵਕ ਮਕੈਨੀਕਲ 'ਤੇ ਉਹਦੀ ਕੀਤੀ ਆ, ਮੇਰੇ ਖਿਆਲ ਦੇ ਨਾਲ ਉਹ ਜਨਵਰੀ 'ਚ ਅਪਲੋਡ ਕੀਤੀ ਹੈ ਜਾਂ ਫਰਵਰੀ ਮਾਰਚ ਦੇ ਵਿੱਚ 2010-11 'ਚ, ਉਹ ਅੱਜ ਵੀ ਪਈ ਆ ਵੀਡੀਓ। ਅੱਛਾ ਜੀ। ਇਸ ਚੈਨਲ 'ਤੇ ਜਦੋਂ ਤੁਸੀਂ ਸ਼ੁਰੂਆਤ ਕੀਤੀ, ਤੁਸੀਂ ਸਭ ਤੋਂ ਪਹਿਲਾਂ ਯੂਟਿਊਬ ਤੋਂ ਕੀਤੀ? ਅਕਾਊਂਟ ਮੇਰੇ ਬਰਾਬਰ ਜਿਹੇ ਬਣੇ ਹੋਏ ਸੀਗੇ। ਅੱਛਾ ਜੀ। ਫੇਸਬੁੱਕ ਦਾ ਵੀ ਅਤੇ ਯੂਟਿਊਬ ਦਾ ਵੀ ਇਕੱਠੇ ਹੀ ਬਣੇ, ਬ੍ਰੌਡਬੈਂਡ ਉਦੋਂ ਮੈਂ ਲਵਾ ਲਿਆ ਸੀ, ਬਾਅਦ 'ਚ ਆ ਗਿਆ ਸੀ BSNL ਦਾ। ਅੱਛਾ ਜੀ। ਉਹਦਾ ਮੇਰੇ ਖਿਆਲ ਨਾਲ 700-800 ਰੁਪਏ ਪਲੈਨ ਸੀਗਾ ਮਹੀਨੇ ਦਾ। ਅੱਛਾ ਜੀ। ਇੰਨਾ ਕੁ ਹੁੰਦਾ ਸੀਗਾ, ਥੋੜ੍ਹੇ GB ਮੈਂ ਅਨਲਿਮਿਟਡ ਹੁੰਦਾ ਸੀਗਾ, ਪਰ ਸਪੀਡ ਨਹੀਂ ਹੁੰਦੀ ਸੀ,
मैं उदों बनाए सी अकाउंट यूट्यूब ते फेसबुक ते आई सी। असल ना यार जिवें अज दा कंपीटीशन आ ना उदों कोई इन्ना तां कंपीटीशन है नहीं सीगा। अच्छा ਅਤੇ ਇੱਕ ਉਦੋਂ ਲੋਕ ਵੇਹਦੇ ਨਹੀਂ ਹੁੰਦੇ ਸੀ, ਉਦੋਂ ਨਹੀਂ ਪਤਾ ਹੁੰਦਾ ਸੀ ਉਦੋਂ ਕੌਣ ਵੇਹਦਾ ਸੀ ਯਾਰ, ਅੱਛਾ ਜੀ ਕਿਹਦੇ ਯੂਟਿਊਬ ਚੱਲਦਾ ਹੁੰਦਾ ਸੀ। ਇਹਦਾ 2016-17 ਤੋਂ ਬਾਅਦ, ਵੈਸੇ ਤਾਂ ਜ਼ਿਆਦਾ ਐਕਟਿਵ ਮੈਂ 2017 ਤੋਂ ਹੋਇਆ, ਅੱਛਾ ਜੀ ਅਗਸਤ 2017 ਤੋਂ। ਅੱਛਾ ਜੀ, ਉਸ ਤੋਂ ਬਾਅਦ ਹੀ ਆ ਲੋਕਾਂ ਕੋਲ ਯੂਟਿਊਬ ਆਏ ਆ, ਅਤੇ ਜਾਂ ਹੈ ਨਾ ਕਰੋਨਾ ਦੇ ਵਿੱਚ ਜ਼ਿਆਦਾ ਮੋਬਾਈਲ ਆਏ ਆ ਲੋਕਾਂ ਕੋਲ। ਹਾਂਜੀ, ਅਤੇ ਉਦੋਂ ਨਹੀਂ ਕੋਈ ਰਿਸਪੋਂਸ ਵਾਲੀ ਕੋਈ ਗੱਲ ਸੀ, ਉਹਦਾ ਸਿਰਫ ਇਹ ਸੀਗਾ ਵੀ ਤੁਸੀਂ ਵੀਡੀਓ ਪਾਤੀ, ਕਮੈਂਟ ਆ ਗਏ, ਚੱਲ ਫਸ ਠੀਕ ਆ ਚੱਲ ਗਈ, 200 ਵਿਊ, 250 ਵਿਊ, 300 ਅੱਛਾ ਐਂ ਚੱਲਦਾ ਗਿਆ, ਯਾਨੀ ਕਿ ਕੋਈ ਹੈ ਨਹੀਂ ਸੀ ਕੋਈ। ਹਾਂ ਇਹ ਸੀਗਾ ਵੀ ਕੁਛ ਪਿੰਡ ਦੇ ਲੋਕ ਜਾਂ ਕੁਛ ਰਿਸ਼ਤੇਦਾਰ ਮਾਹੌਲ ਲਾਜ਼ਮੀ ਕਰ ਦਿੰਦੇ ਸੀ। ਅੱਛਾ ਜੀ, ਉਹ ਕਹਿੰਦੇ ਹੁੰਦੇ ਜੀ ਕੀ ਕੀਤਾ ਤੂੰ ਵੀ, ਕਰਦੇ ਨਹੀਂ ਮੈਨੂੰ ਅੱਜ ਤੱਕ ਕਿਹਾ ਇਹ ਗੱਲ। ਅੱਛਾ, ਨਾ ਜਿਵੇਂ ਮਾਤਾ ਪਿਤਾ ਨੇ ਨਹੀਂ ਕੁਛ, ਨਾ ਕੁਛ ਨਹੀਂ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਮੈਂ ਅੱਜ ਤੱਕ ਕਿਹੜਾ ਕੋਈ ਅਲਾਂਭਾ ਦਵਾਇਆ ਘਰੇ ਜਾਂ ਕੋਈ ਪੈਸਾ ਖਰਾਬ ਕੀਤਾ। ਅੱਛਾ ਜੀ, ਪਤਾ ਹੀ ਹੁੰਦਾ ਹਾਂਜੀ ਦਾ ਹੈ ਨਾ, ਪਤਾ ਹੀ ਹੁੰਦਾ, ਅਤੇ ਉਹਨਾਂ ਨੇ ਨਾ ਹੀ ਆਪਾਂ ਨੂੰ ਉਹਨਾਂ ਨੂੰ ਫੁੱਲ ਸਪੋਰਟ। ਹਾਂ ਕੁਛ ਕੁ ਉਹ ਪਤਾ ਲੱਗ ਜਾਂਦਾ ਬਾਅਦ ਦੇ ਵਿੱਚ, ਜਾਂ ਜਿਵੇਂ ਅਗਲੇ ਦਾ ਗੱਲ ਕਰਨ ਦਾ ਤਰੀਕਾ ਹੋਰ ਹੋ ਜਾਂਦਾ ਜਾਂਦਾ, ਮਾਹੌਲ ਜਿਹੇ 'ਚ ਗੱਲ ਕਰਦਾ, ਟੀਚਰ ਟਾਈਪ ਗੱਲ ਟੀਚਰ ਟਾਈਪ। ਅੱਛਾ, ਉਹ ਕੀ ਕਰਦੇ ਹੀ ਲੋਕ ਕੁਛ ਕੁ, ਅਤੇ ਮੈਂ ਕਿਹਾ ਚੱਲ ਯਾਰ ਕੋਈ ਨਹੀਂ ਕਰੀ। ਅੱਛਾ, ਜਦੋਂ ਤੁਸੀਂ 2016-17 'ਚ ਐਕਟਿਵ ਹੋ ਗਏ ਪੂਰੀ ਤਰ੍ਹਾਂ ਨਾਲ, ਤੁਸੀਂ ਯੂਟਿਊਬ 'ਤੇ ਸਭ ਤੋਂ ਪਹਿਲਾਂ ਤੁਸੀਂ ਵਾਇਰਲ ਹੋਏ ਜਦੋਂ ਲੋਕਾਂ ਨੂੰ ਤੁਹਾਡੇ ਬਾਰੇ ਪਤਾ ਲੱਗਣ ਲੱਗਾ, ਤੁਹਾਡੀਆਂ ਵੀਡੀਓ ਚੱਲੀਆਂ ਫੇਸਬੁੱਕ 'ਤੇ? ਯੂਟਿਊਬ। ਅੱਛਾ ਜੀ, ਯੂਟਿਊਬ ਸਭ ਤੋਂ ਪਹਿਲਾਂ ਤੁਹਾਡੀ ਜੇ ਗੱਲ ਕਰੀਏ, ਕਿਹੜੀ ਵੀਡੀਓ ਜ਼ਿਆਦਾ ਪਸੰਦ ਕੀਤੀ ਗਈ? ਅਸਲ ਜਿਹੜੀਆਂ ਮੇਰੀਆਂ ਵੀਡੀਓ ਸੀ ਨਾ, ਹੁਣ ਤਾਂ ਮੈਂ ਚਲੋ ਆਉਣ ਲੱਗ ਗਿਆ ਦੂਸਰੀਆਂ ਆਮ ਨੋਰਮਲ ਜਾਣਕਾਰੀ ਵਾਲੀਆਂ। ਅੱਛਾ ਜੀ, ਉਦੋਂ ਮੇਰੀ ਵੀਡੀਓ ਆਮ ਬੰਦਾ ਨਹੀਂ ਵੇਖਦਾ ਸੀ। ਅੱਛਾ, ਕੀ ਕਾਰਨ ਸੀ ਉਹਦਾ? ਉਦੋਂ ਮੈਂ ਨਾ ਰਿਪੇਅਰ ਦੀਆਂ ਵੀਡੀਓ ਜ਼ਿਆਦਾ ਬਣਾਉਂਦਾ ਹੁੰਦਾ ਸੀ, ਜਿਵੇਂ ਕਿ ਇਨਵਰਟਰ ਦੀ ਰਿਪੇਅਰ ਹੋ ਗਈ, ਟੀਵੀ ਦੀ ਰਿਪੇਅਰ ਹੋ ਗਈ, ਜਾਂ ਕੋਈ ਵੀ ਇਲੈਕਟ੍ਰੋਨਿਕ ਡੈਸ਼ ਦੇ ਰਿਸੀਵਰ ਹੋ ਗਏ, ਇਹਨਾਂ ਦੀ ਰਿਪੇਅਰ ਦੀ ਵੀਡੀਓ ਪਾਉਂਦਾ ਸੀ। ਹੁਣ ਉਹਦੇ ਵਿੱਚ ਜਿਵੇਂ ਮੰਨ ਕੇ ਚਲੋ ਮੈਂ ਕਹਿਤਾ ਵੀ ਯਾਰ ਰਜਿਸਟੈਂਸ ਲੱਗੀ ਆ, ਕਪੈਸਟਰ ਲੱਗਿਆ, ਸਪਲਾਈ ਆ, ਨੈਗੇਟਿਵ ਪੁਆਇੰਟ, ਉਹ ਆਮ ਬੰਦੇ ਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਉਹ ਤੋਂ। ਬਿਲਕੁਲ, ਉਹ ਮੇਰੇ ਨਾਲ ਕੁਛ ਵੀਡੀਓ ਯਾਨੀ ਕਿ ਆਮ ਲੋਕ ਹੀ ਵੇਖਦੇ ਹੁੰਦੇ ਸੀਗੇ, ਸਿਰਫ ਖਾਸ ਲੋਕ। ਅੱਛਾ ਜੀ, ਖਾਸ ਲੋਕ। ਫਿਰ ਮੈਂ ਕਿਹਾ ਯਾਰ ਵੀ ਚਲੋ ਵੀਡੀਓ ਵਧੀਆ, ਵਿਊ ਵਧੀਆ ਨਿਕਲਦੇ ਆ, ਵਧੀਆ ਵਿਊ ਨਿਕਲਦੇ ਸੀ ਮੇਰੇ ਉਦੋਂ ਯੂਟਿਊਬ 'ਤੇ, ਮੈਂ ਕਿਹਾ ਵੀ ਆਮ ਆਦਮੀ ਵਾਸਤੇ ਵੀ ਕੋਈ ਵੀਡੀਓ ਬਣਾਈ ਜਾਵੇ। ਫਿਰ ਮੈਂ ਆਮ ਕੋਸ਼ਿਸ਼ ਕੀਤੀ ਵੀ ਆਮ ਕਾਹਦੀ ਬਣਾਈ ਜਾਈਏ, ਫਿਰ ਆਮ ਕੁਛ ਬਣਾਈਆਂ ਜਿਵੇਂ ਕਿ ਆਮ ਹਰੇਕ ਵਰਗ ਨੂੰ, ਉਹ ਲੋਕਾਂ ਨੇ ਕਾਫੀ ਪਸੰਦ ਕੀਤਾ। ਕੋਸ਼ਿਸ਼ ਆ, ਚਲੋ ਦੇਖੋ ਨਾ, ਇੱਕ ਤਾਂ ਬੰਦੇ ਦੀ ਪੜ੍ਹਾਈ ਬਹੁਤ ਜ਼ਿਆਦਾ ਹੁੰਦੀ ਆ, ਅਤੇ ਉਹਦਾ ਸਮਝਾਉਣ ਦਾ ਤਰੀਕਾ ਅਲੱਗ ਹੁੰਦਾ, ਠੀਕ ਆ, ਉਹਨੇ ਵਧੀਆ ਤਰੀਕੇ ਨਾਲ ਸਮਝਾਉਣਾ। ਹੁਣ ਮੈਂ ਤਾਂ ਪੜ੍ਹਾਈ ਸਿਰਫ ਤੁਹਾਨੂੰ ਦੱਸੇ 10ਵੀਂ ਤਾਂ ਮੈਂ ਪੜ੍ਹਿਆ ਹੈਗਾ, ਮੈਂ ਕਿੰਨਾ ਕੁ ਵਧੀਆ ਸਮਝਾ ਸਕਦਾ ਕਿਸੇ ਨੂੰ। ਉਹ ਚਲੋ ਜਿੰਨਾ ਕੁ ਇਹ ਸੀਗਾ ਵੀ ਕੁਛ ਆਪਦਾ ਖਰਾਬ ਖਰੂਬ ਕੀਤਾ ਸਮਾਨ 30 ਰੁਪਏ ਵਜੋਂ, ਹੈ ਨਾ, ਉਹ ਜਿੰਨਾ ਸਿੱਧਾ ਸਿੱਧਾ ਜਿਹਾ ਸਮਝਾ ਦਿੰਦਾ ਬਸ, ਸਮਝਾਉਣ ਵਾਲੀ ਤਾਂ ਮੈਂ ਕੋਈ ਕੁਛ, ਮੈਂ ਕਿਹੜਾ ਟੀਚਰ ਹਾਂ ਯਾਰ, ਹੈ ਨਾ, ਟੀਚਰ ਮੈਂ ਤਾਂ ਉਹ ਗੱਲ ਵੀ ਪੜ੍ਹਾਈ ਵਾਲਾ ਹੀ ਟੀਚਰ ਬਣੂੰਗਾ, ਮੈਂ ਤਾਂ ਸਿਰਫ ਗੱਲਬਾਤ ਦੱਸ ਸਕਦਾ ਵੀ ਬਾਈ ਆਹ ਇਹ ਜੇ ਨੁਕਸਾਨ ਹੋ ਜਾਂਦਾ, ਆਹ ਨਾ ਕਰੋ ਅਤੇ ਆਹ ਕਰ ਲਓ। ਉਹ ਚਲੋ ਲੋਕਾਂ ਨੇ ਮੈਨੂੰ ਵਧੀਆ ਪਸੰਦ ਕਰ ਲਿਆ, ਆਏ ਹੋਏ ਮਿਸਟਰ ਸੇਵਕ ਜਾਂ ਸੇਵਕ ਮਕੈਨੀਕਲ ਦੇ ਤੌਰ 'ਤੇ ਤੁਸੀਂ ਫੇਮਸ ਹੋ ਗਏ। ਫਿਰ ਜਿਹੜੇ ਰਿਸ਼ਤੇਦਾਰ ਤੁਹਾਨੂੰ ਇਸ ਟਾਈਪ ਦੀ ਗੱਲ ਕਰਦੇ ਜਾਂ ਤੁਹਾਡੇ ਸੱਜਣ ਮਿੱਤਰ, ਕਿਵੇਂ ਦਾ ਉਹਨਾਂ ਦਾ ਮੁੜ ਕੇ ਤੁਹਾਡੇ ਪ੍ਰਤੀ ਕਿਵੇਂ ਦਾ ਰਿਸਪੋਂਸ ਰਿਹਾ, ਕਿਵੇਂ ਦਾ ਉਹਨਾਂ ਦਾ ਨਜ਼ਰੀਆ ਸੀ ਤੁਹਾਡੇ ਪ੍ਰਤੀ? ਇਹ ਤਾਂ ਆਮ ਹੀ ਗੱਲ ਆ ਯਾਰ, ਹੈ ਨਾ, ਹਰ ਇੱਕ ਨਾਲ ਹੀ ਇਹ ਹੁੰਦੀ ਹੈ। ਉਹ ਜਿਹੜੇ ਪਹਿਲਾਂ ਕਹਿੰਦੇ ਹੁੰਦੇ ਨਾ ਨਾ ਉਹ ਕੀ ਯਾਰ ਐਵੇਂ ਲੱਗਾ ਹੁੰਦਾ, ਕੁਛ ਨਹੀਂ ਆ ਉਹਦੇ, ਆਉਂਦਾ ਨਹੀਂ ਜਾਂਦਾ ਨਹੀਂ, 100 ਗੱਲਾਂ ਗੱਲਾਂ ਕਰਦਾ, ਬਾਅਦ 'ਚ ਜਿਵੇਂ ਹੁਣ ਬੰਦਾ ਮਿਲਦਾ ਕਿਤੇ ਰਿਸ਼ਤੇਦਾਰ, ਅਤੇ ਉਹ ਉਹਨਾਂ ਹੀ ਨਹੀਂ, ਉਹ ਤਾਂ ਯਾਰ ਭਰਾ ਆਪਣਾ, ਤਾਂ ਪੁੱਤ ਆਪਣਾ, ਉਹ ਤਾਂ ਆਪਣਾ ਮਿੱਤਰ ਆ ਪੱਕਾ, ਇਕੱਠੇ ਰਹੇ ਹਾਂ, ਇਹ ਹੋ ਜਾਂਦਾ। ਕੁਛ ਕੁ ਚੀਜ਼ਾਂ ਮੈਂ ਨਾ ਜਦੋਂ ਕੰਮ ਕਰਦਾ ਹੁੰਦਾ ਸੀਗਾ ਇਹ, ਹੈ ਨਾ, ਹਾਂਜੀ, ਆਪਦਾ ਦੁਕਾਨ ਵਾਸਤੇ ਸਮਾਨ ਤਾਂ ਲੈਣ ਜਾਣਾ ਹੀ ਅਕਸਰ ਇਲੈਕਟ੍ਰੋਨਿਕ ਦਾ, ਠੀਕ ਆ, ਕੁਛ ਲੋਕ ਜਿਹੜੇ ਆਪਾਂ ਕਹਿ ਸਕਦੇ ਵੀ ਖੜੂਸ ਟੈਪ ਗੱਲ ਨਹੀਂ ਕਰਦੇ ਹੁੰਦੇ, ਬਿਲਕੁਲ, ਖਾਸ ਕਰਕੇ ਦੁਕਾਨਦਾਰ, ਬਿਲਕੁਲ, ਕਿਸੇ ਨਾਲ ਗੱਲ ਨਹੀਂ ਕਰਦੇ ਹੁੰਦੇ, ਹੈ ਨਾ, ਐਂ ਬੈਠੀ ਨੀਵੀਂ ਪਈ, ਹਾਂ ਪੈਸੇ ਲਏ, ਚੱਲ ਮੇਰੇ ਭਾਈ ਤੂੰ ਕੌਣ ਅਤੇ ਮੈਂ ਕੌਣ, ਜਾਂ ਹੋਰ ਕੁਛ ਕੁ ਬੰਦੇ ਇਹੋ ਜਿਹੇ ਹੁੰਦੇ ਆ ਜਿਵੇਂ ਉਹ ਤੁਹਾਨੂੰ ਵੇਖ ਕੇ ਐਂ ਕਹਿੰਦੇ ਯਾਰ ਵੀ ਕੀ ਹੈਗਾ ਇਹ, ਉਹ 100 ਗੱਲਾਂ, ਹੈ ਨਾ, ਦਿਮਾਗ ਜਿਵੇਂ ਆਪਾਂ ਕਹਿ ਦਈਏ ਉਹਨਾਂ ਦਾ ਈਗੋ, ਈਗੋ ਹੋ ਗਏ, ਜਾਂ ਉਹਨਾਂ ਦੇ ਦਿਮਾਗ 'ਚ ਆਪਣਾ ਇਮੇਜ ਹੋਰ ਫਿੱਟ ਹੋਇਆ, ਉਹ ਇੱਕਦਮ ਚੇਂਜ ਹੋ ਗਿਆ। ਅੱਛਾ, ਇੱਕਦਮ
ਉਹੀ ਦੁਕਾਨਦਾਰ ਚਾਹ ਕਾਫੀ ਠੰਡੇ ਤੋਂ ਬਿਨਾਂ ਨਹੀਂ ਹੁਣ ਆਉਣ ਦਿੰਦੇ। ਅੱਛਾ ਜੀ, ਠੀਕ ਹੈ। ਜਦੋਂ ਕਿਤੇ ਉਵੇਂ, ਹਾਲਾਂਕਿ ਹੁਣ ਮੈਂ ਸਮਾਨ ਤਾਂ ਘੱਟ ਲਿਆਉਂਦਾ, ਫਿਰ ਵੀ ਜੋ ਕਿਤੇ ਮਿਲ ਜਾਂਦੇ ਆ, ਉਹਨਾਂ ਦਾ ਨਜ਼ਰੀਆ ਬਦਲ ਗਿਆ, ਹਾਂਜੀ, ਦਿਮਾਗ ਇਮੇਜ ਚੇਂਜ ਹੋ ਗਿਆ। ਜਿਹੜੇ ਬੰਦੇ ਕਦੇ ਪਿੰਡ ਦੇ ਵਿੱਚ ਜਾਊ, ਮਤਲਬ ਕਿ ਬੰਦਾ ਹੁੰਦਾ ਹੀ ਆ ਵੀ ਹਰੇਕ ਬੰਦੇ ਨੂੰ ਨਾ ਮੇਰੀ ਆਵਾਜ਼ ਪਸੰਦ ਆ, ਨਾ ਹਰੇਕ ਦੀ ਮੇਰੀ ਫੋਟੋ ਪਸੰਦ ਆ, ਅਤੇ ਉਹ ਉਹਨਾਂ ਬੰਦਿਆਂ ਦਾ ਵੀ ਨਜ਼ਰੀਆ ਕਾਫੀ ਚੇਂਜ ਹੋਇਆ। ਇਹ ਤਾਂ ਗੱਲ ਹੈਗੀ ਆ, ਕੰਮ ਤਾਂ ਨਹੀਂ ਮੇਰੇ ਕੋਈ ਫਰਕ ਪਿਆ, ਉਹਦਾ ਕਾਰਨ ਇਹ ਸੀ ਮੈਂ ਇੱਧਰ ਜ਼ਿਆਦਾ ਉਲਝ ਗਿਆ, ਪਰ ਮੈਨੂੰ ਆ ਕੰਮ ਉਹ ਘਟਾਉਣਾ ਪਿਆ। ਅੱਛਾ ਜੀ, ਹਾਂ ਅੱਛਾ। ਜੇ ਮੈਂ ਉਹ ਕੰਮ ਵਧਾਉਂਦਾ ਫਿਰ ਮੈਂ ਇੱਧਰ ਨਹੀਂ ਆ ਸਕਦਾ, ਪਰ ਮੈਨੂੰ ਉਹ ਕੰਮ ਨਾ ਘਟਾਉਣਾ ਪਿਆ ਕਿਉਂਕਿ ਮੈਂ ਖੁਦ ਹੀ ਕੈਮਰਾਮੈਨ ਆ, ਖੁਦ ਹੀ ਸਕ੍ਰਿਪਟ ਬਣਾਉਣੀ ਆ। ਅੱਛਾ ਜੀ, ਸਕ੍ਰਿਪਟ ਤਾਂ ਨਹੀਂ ਵੈਸੇ ਬਣਾਉਣੀ, ਕਿਉਂਕਿ ਆਪਾਂ ਕਹਿੰਦੇ ਜਿਹੜਾ ਕੰਟੈਂਟ ਆ ਉਹ ਕ੍ਰੀਏਟ ਕਰਨਾ, ਅਕਸਰ ਉਹਦੇ ਬਾਰੇ ਸੋਚਣਾ, ਬਿਲਕੁਲ, ਵੀਡੀਓ ਐਡਿਟ ਕਰਨੀ, ਕੈਮਰਾਮੈਨ ਖੁਦ, ਉਹਦੀ ਬਾਅਦ ਦੇ ਵਿੱਚ ਚੈਨਲ ਨੂੰ ਦੇਖਣਾ, ਉਹ ਵੀ ਖੁਦ ਹੀ ਦੇਖਣਾ, ਔਰ ਕੰਮ ਜ਼ਿਆਦਾ ਵਧਣੇ ਕਰਕੇ ਫਿਰ ਉਹ ਥੋੜ੍ਹਾ ਮੈਂ ਕੰਮ ਘਟਾ ਦਿੱਤਾ, ਤਾਂ ਕਰਕੇ ਮੈਨੂੰ ਕੰਮ ਦਾ ਆਪਾਂ ਨਹੀਂ ਹੈਗਾ ਵੀ ਜ਼ਿਆਦਾ ਅਸਰ ਪਿਆ। ਹਾਂ, ਕੰਮ ਵੱਧ ਬਹੁਤ ਸਕਦਾ, ਜਿੰਨਾ ਮਰਜ਼ੀ ਵਧਾ ਲੈਂਦੇ, ਇਹ ਚੀਜ਼ ਹੈਗੀ। ਸਿੱਖਣ ਦੇ ਸਮੇਂ ਤੁਸੀਂ ਦੁਕਾਨਦਾਰੀ ਕੀਤੀ, ਮਾਤਾ ਪਿਤਾ ਕਹਿੰਦੇ ਹੋ ਚਲੋ ਬੱਚਾ ਵਧੀਆ ਆਪਦੇ ਕੰਮ ਦੇ ਆ ਰਹੇ ਲੱਗ ਗਿਆ, ਅਤੇ ਫਿਰ ਜਦੋਂ ਤੁਸੀਂ ਪੂਰੀ ਤਰ੍ਹਾਂ ਨਾਲ ਜਿਹੜੇ ਕੰਮ 'ਚ ਚਲੇ ਗਏ, ਘਰ 'ਤੇ ਕੋਈ ਪ੍ਰਭਾਵ ਨਹੀਂ ਪਿਆ ਕਿ ਜਿਹੜੇ ਕਿੱਤੇ 'ਚ ਆਪਾਂ ਨੂੰ ਚਲੋ ਕਮਾਈ ਆ ਰਹੀ ਸੀ ਆਪਾਂ ਉਹ ਛੱਡ ਕੇ ਤੁਸੀਂ ਹੁਣ ਇਹ ਕੰਮ 'ਚ ਚਲੇ ਗਏ? ਨਹੀਂ ਨਹੀਂ, ਪਤਾ ਕੀ ਹੈ ਯਾਰ, ਮੈਂ ਕਮਾਈ ਉਵੇਂ ਬੰਦ ਨਹੀਂ ਕੀਤੀ, ਮੈਂ ਕਿੱਤਾ ਜਮ੍ਹਾਂ ਨਹੀਂ ਛੱਡਿਆ ਉਹ। ਅੱਛਾ ਜੀ, ਉਹ ਹੀ ਕਰਦਾ ਰਿਹਾ ਜਦੋਂ ਤੱਕ ਇੱਧਰੋਂ ਯਾਨੀ ਕਿ ਕੋਈ 15-20 ਹਜ਼ਾਰ ਰੁਪਈਆ ਬੰਦ ਨਹੀਂ ਲੱਗਿਆ, ਮੈਂ ਉਹ ਨਹੀਂ ਛੱਡਿਆ। ਅੱਛਾ ਜੀ, ਉਹ ਮੈਂ ਬਰਾਬਰ ਕੀਤਾ ਉਹ। ਠੀਕ ਠੀਕ ਹੈ, ਜਿੰਨੀ ਜ਼ਰੂਰਤ ਸੀ ਕਰਨਾ। ਹਾਂ ਹਾਂ ਹਾਂ, ਹੁਣ ਅੱਜ ਕੱਲ੍ਹ ਲੋਕ ਯਾਰ ਕੁਛ ਨਾ ਫੇਮਸ ਹੋਣ ਦੇ ਲਈ, ਮੈਂ ਹੋਰ ਵੀ ਚੀਜ਼ ਕਹਿੰਦੇ ਚਾਹੁੰਦਾ, ਜਿਵੇਂ ਕਿ ਸਿਰਫ ਵੀਡੀਓ ਚਲਾਉਣ ਦੇ ਮਾਰੇ ਉਹ ਆ ਜਾਂਦੇ ਜੀ, ਤੁਸੀਂ ਕਬੇਰ ਦਾ ਖਜ਼ਾਨਾ ਤੁਹਾਡੇ ਹੱਥ ਲੱਗ ਜੂਗਾ, ਬਿਲਕੁਲ, ਇੰਨੇ ਲੱਖ ਕਮਾਈ ਤੁਹਾਨੂੰ ਮਹੀਨੇ ਦੀ ਆਊਗੀ, ਬਿਲਕੁਲ, ਇਹ ਹੋਊਗਾ ਉਹ ਹੋਊਗਾ, ਯਾਰ ਇਹ ਬਕਵਾਸ ਗੱਲਾਂ ਯਾਰ, ਸਿੱਧੀ ਗੱਲ। ਦੇਖੋ ਮਿਹਨਤ ਦੇ ਹਿਸਾਬ ਦੇ ਨਾਲ ਆ, ਤੁਸੀਂ ਜਿੰਨੀ ਕੁ ਮਿਹਨਤ ਕਰਦੇ ਉਸ ਹਿਸਾਬ ਦੇ ਨਾਲ ਆ ਤੁਹਾਨੂੰ, ਮਤਲਬ ਕਿ ਇੱਥੇ ਮੈਂ ਸਪਸ਼ਟ ਜੀ ਗੱਲ ਕਹਿਣੀ ਚਾਹੁੰਦਾ ਵੀ ਰੁਪਈਆ 35-40-50 ਹਜ਼ਾਰ ਜੇ ਜ਼ਿਆਦਾ ਮਿਹਨਤ ਕਰ ਲਈ 50 ਤੱਕ ਵਧੀਆ ਬੰਦਾ ਇੰਨੇ ਕਮਾ ਸਕਦਾ। ਅੱਛਾ, ਯਾਨੀ ਕਿ 30-35 ਹਜ਼ਾਰ ਰੁਪਈਆ ਜੇ ਤੁਹਾਨੂੰ ਬਣਦਾ, ਸਹੀ ਆ? ਠੀਕ ਹੈ, ਹਾਂ, ਅਤੇ ਉਹ ਇੰਨੇ ਕੁ ਦਿਨ ਨਾਲ ਜੋ ਮੇਰਾ 15 ਹਜ਼ਾਰ ਰੁਪਇਆ ਇੱਥੇ ਬਣਨ ਲੱਗਿਆ, ਉਦੋਂ ਮੈਂ ਉਹ ਕੰਮ ਘਟਾਇਆ ਸੀ ਆਪਦਾ। ਅੱਛਾ ਜੀ, ਪਹਿਲਾਂ ਮੈਂ ਆਪਦਾ ਕੰਮ ਉਹ ਨਾਲ ਰੱਖਿਆ। ਠੀਕ ਹੈ, ਹਾਂ, ਇਹ ਨਹੀਂ ਗੱਲ ਵੀ ਇੱਕਦਮ ਜਿਵੇਂ ਅੱਜ ਕੱਲ੍ਹ ਉਹੀ ਗੱਲ ਆਪਾਂ ਕੀਤੀ ਵੀ ਪਤਾ ਨਹੀਂ ਕੀ ਪਿਆ ਇੱਥੇ ਵੀ ਚੁੱਕ ਲਓ, ਹੈ ਨਾ, ਲੁੱਟ ਲਓ। ਬਿਲਕੁਲ ਬਿਲਕੁਲ, ਹਾਂ, ਜਿਵੇਂ ਹੁਣ ਆਪਾਂ ਉਹੀ ਗੱਲ ਕਨੇਡਾ ਵਾਲੇ ਕਹਿ ਦਿੰਦੇ ਵੀ ਹਾਏ ਕਨੇਡਾ ਉੱਥੇ ਪਤਾ ਨਹੀਂ ਕਿੰਨਾ ਕਮਾ ਲੈਂਦੇ ਆ ਵਿਚਾਰੇ। ਬਿਲਕੁਲ, ਉੱਥੇ ਉਹ ਤਾਂ ਉਹਨਾਂ ਨੂੰ ਪਤਾ ਨਾ ਦੁੱਗਣੀ ਮਿਹਨਤ ਕਰਨੀ ਪੈਂਦੀ, ਕਿੰਨੀ ਮਿਹਨਤ ਕਰਨੀ ਪੈਂਦੀ, ਹੈ ਨਾ। ਬਿਲਕੁਲ, ਫਿਰ ਬਗਾਨੇ ਮੁਲਕ ਜਾ ਕੇ ਬਗਾਨੇ ਸਾਥ ਥੱਲੇ ਰਹਿ ਕੇ ਮਿਹਨਤ ਕਰਨੀ ਪੈਂਦੀ। ਇਹ ਤਾਂ ਗੱਲ ਹੈਗੀ ਆ। ਤੁਹਾਡੀ ਪਹਿਲੀ ਕਮਾਈ ਕਦੋਂ ਆਈ? 2010 ਆਰੰਭ ਕਰਦੇ ਤੁਸੀਂ, ਅਤੇ ਕਿੰਨੇ ਸਾਲ ਬਾਅਦ ਕਿਹੜੇ ਸਮੇਂ 'ਚ ਤੁਹਾਡੀ ਪਹਿਲੀ ਕਮਾਈ? 2010 ਦੇ ਵਿੱਚ ਤਾਂ ਯਾਰ ਮੈਂ ਸ਼ੌਂਕ ਵਜੋਂ ਵੀਡੀਓ ਪਾਈ ਸੀ, ਮੈਨੂੰ ਪਤਾ ਤਾਂ ਸੀਗਾ ਵੀ ਇੱਥੇ ਪੈਸੇ ਪੂਸੇ ਤਾਂ ਮਿਲਦੇ ਆ। ਅੱਛਾ ਜੀ, ਮੈਨੂੰ ਇੰਨਾ ਪਤਾ ਸੀਗਾ। ਅੱਛਾ ਜੀ, ਪਰ ਉਹ ਘੱਟ ਪੜ੍ਹੇ ਲਿਖੇ ਆ, ਅੰਗਰੇਜ਼ੀ ਅੰਗਰੂਜੀ ਤਾਂ ਆਉਂਦੀ ਨਹੀਂ ਸੀ ਇੰਨੀ, ਹੈ ਨਾ। ਅੱਛਾ ਜੀ, ਅਤੇ ਉਹ ਮੈਨੂੰ ਉਦੋਂ ਕੋਈ ਸਮਝ ਨਹੀਂ ਲੱਗੀ, ਚਲੋ ਹਿੰਦੀ ਬਾਅਦ 'ਚ ਜੋ ਪਿਆ ਚੈਨਲ ਜਿਹਾ 2016 ਜੀਓ ਆਇਆ। ਅੱਛਾ ਜੀ, ਉਦੋਂ ਚਲ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਜਿਹਾ ਲੱਗਣ ਲੱਗ ਗਿਆ, ਖੁੱਲ੍ਹ ਕੇ ਵੀ ਆਏ ਆਏ ਪੈਸੇ ਆਉਂਦੇ ਆ, ਮੋਨੀਟਾਈਜ਼ ਕੀਤਾ। ਅੱਛਾ ਜੀ, ਪਹਿਲੀ ਪੇਮੈਂਟ ਮੇਰੀ ਆਈ ਸੀ 2017 'ਚ। ਅੱਛਾ ਜੀ, 100 ਸਾਲ ਬਾਅਦ। ਹਾਂ, 100 ਡਾਲਰ ਆਇਆ ਸੀਗਾ। ਅੱਛਾ ਜੀ, ਅੱਛਾ ਜੀ, ਉਹਦਾ ਮੁੰਡਾ ਕਹਿਣ ਲੱਗ ਗਿਆ ਕਿ ਤਾਂ ਇਹ ਆਪਾਂ ਸਾਈਕਲ ਲੈ ਕੇ ਆਉਣਾ। ਅੱਛਾ, 65-63 ਸੌ ਸਾਈਕਲ ਆਇਆ ਸੀ, ਮੈਂ ਚਲੋ ਉਹਨੂੰ ਸਾਈਕਲ ਲਿਆ। ਅੱਛਾ, ਉਦੋਂ ਡਾਲਰ ਹੋਏਗਾ ਨਾ 60 ਰੁਪਏ ਸੀ। ਅੱਛਾ, 60 ਰੁਪਏ ਸੀਗਾ। ਠੀਕ ਠੀਕ, ਬਸ ਆਈ ਆ। ਜੋ ਫਿਰ ਪਹਿਲੀ ਕਮਾਈ ਆਉਂਦੀ ਹੈ ਯੂਟਿਊਬ ਵੱਲੋਂ, ਤੁਹਾਡੇ ਮਨ ਅੰਦਰ ਕਿਵੇਂ ਦੀ ਮੋਟੀਵੇਸ਼ਨ ਹੋਈ ਕਿ ਉਸ ਚੀਜ਼ ਨੂੰ ਲੈ ਕੇ ਨਹੀਂ ਵਾਕਈ ਪੈਸੇ ਆ ਰਹੇ? ਮੈਨੂੰ ਇਹਨਾਂ ਦਾ ਪਤਾ ਸੀਗਾ ਪੈਸੇ ਆਉਣੇ ਹੀ ਆ, ਕਿਉਂਕਿ ਮੈਨੂੰ ਪਤਾ ਤੁਹਾਨੂੰ ਦੱਸਿਆ ਕਿ 2010 ਦਾ ਹੀ ਆ, ਪਰ ਉਹ ਪੜ੍ਹਾਈ ਦੀ ਘਾਟ ਕਰਕੇ ਨਹੀਂ ਪਤਾ, ਯਾਨੀ ਕਿ ਮੈਂ ਉੱਥੋਂ ਤੱਕ ਪਹੁੰਚ ਨਹੀਂ ਸਕਿਆ, ਜੋ ਕਿ 2016 'ਚ ਪਤਾ ਲੱਗਾ। ਅੱਛਾ, ਉਦੋਂ ਬਾਅਦ ਚਲੋ ਮੈਂ ਮਿਹਨਤ ਮੁਹਨਤ ਆਪਦੀ ਕੀਤੀ ਵਿੱਚ, ਹੁਣ ਆਪਦਾ ਕੰਮ ਵੀ ਕਰ ਲਾਉਂਦਾ ਨਾ। ਹੁਣ ਜੇ ਆਪਾਂ ਪਹਿਲਾਂ ਤੁਹਾਡੀਆਂ ਵੀਡੀਓ ਚੰਗੀਆਂ ਚੱਲ ਗਈਆਂ ਹੋਣਗੀਆਂ 16 ਤੋਂ ਪਹਿਲਾਂ, ਜੇ ਮੋਨੀਟਾਈਜ਼ ਹੋ ਜਾਂਦਾ? ਤਿੰਨ ਚਾਰ ਸੀ ਉਹ ਚੰਗੇ ਵਿਊ ਕੱਢ ਗਈਆਂ ਸੀ। ਅੱਛਾ, ਠੀਕ ਹੈ ਜੀ, ਉਹ 2-2.5 ਲੱਖ ਵਿਊ ਕੱਢ ਗਈ ਸੀਗੀ। ਠੀਕ ਹੈ ਜੀ, ਅੱਜ ਵੀ ਪਈ ਵੀਡੀਓ। ਠੀਕ ਹੈ ਜੀ, ਅਤੇ ਉਹਦਾ ਕਾਰਨ ਇਹ ਸੀ ਨਾ ਵੀ ਖੁਸ਼ੀ ਤਾਂ ਹੁੰਦੀ ਹੈ ਜੋ ਆਪਾਂ ਨੂੰ ਉਦੋਂ ਪਾਸਿਓ ਪੈਸਾ ਭਵਾਂ, ਮਤਲਬ 100 ਰੁਪਇਆ ਵੀ ਆਵੇ ਪਾਸਿਓ ਜੀ, ਕਿੱਥੇ 100 ਡਾਲਰ ਆ ਗਿਆ, ਖੁਸ਼ੀ ਤਾਂ ਹੁੰਦੀ ਹੁੰਦੀ ਆ। ਬਿਲਕੁਲ, ਅਤੇ ਉਹ ਚਲੋ ਵਧੀਆ ਸੀਗਾ ਮੇਰੇ ਲਈ, ਪਰ ਮੈਨੂੰ ਇਹ ਸੀਗਾ ਵੀ ਆਪਦਾ ਕੰਮ ਮੈਂ ਨਾਲ ਦੇ ਨਾਲ ਜਾਰੀ ਰੱਖਿਆ, ਇਹ ਨਹੀਂ ਛੱਡਿਆ ਜੀ।
ਅੱਜ ਕੱਲ੍ਹ ਲੋਕ ਕੀ ਕਰਦੇ ਨਾ ਆਪਦੀ ਜੇ ਕੋਈ ਨੌਕਰੀ ਲੱਗਾ ਪ੍ਰਾਈਵੇਟ ਪਹਿਲਾਂ ਨੌਕਰੀ ਛੱਡ ਕੇ ਉਹ ਹਜ਼ਾਰਾਂ ਰੁਪਇਆ ਕੈਮਰਿਆਂ 'ਤੇ ਲਾ ਦਿੰਦੇ ਆ ਹਜ਼ਾਰਾਂ ਮਾਈਕ 'ਤੇ ਲਾ ਦਿੰਦੇ ਆ ਅਤੇ ਆਪਦਾ ਕੰਮ ਛੱਡ ਕੇ ਇੱਧਰ ਆ ਜਾਂਦੇ ਆ ਉਹ ਨਹੀਂ ਕਰਨਾ ਚਾਹੀਦਾ ਤੁਸੀਂ ਹੌਲੀ ਹੌਲੀ ਕੰਮ ਕਰੋ ਆਪਦਾ ਵਧੀਆ ਯਾਰ ਬਹੁਤ ਲੋਕਾਂ ਸ਼ੁਰੂਆਤ ਤੁਹਾਡੀ ਹਿੰਦੀ ਚੈਨਲ ਤੋਂ ਹੋਈ ਉਹ ਹਿੰਦੀ ਹੋਈ ਸੀਗੀ ਹਿੰਦੀ ਯਾਰ ਬਸ ਟਾਈਮ ਪਾਸ ਚਾਹੀਦਾ ਅਤੇ ਫਿਰ ਹਿੰਦੀ ਦੇ ਤਜਰਬੇ ਦਾ ਤੁਸੀਂ ਪੰਜਾਬੀ 'ਚ ਕਨਵਰਟ ਕਦੋਂ ਹੋਏ ਨਹੀਂ ਮੈਂ 18 'ਚ ਹੀ ਮੈਂ ਬਣਾਤਾ ਸੀਗਾ ਅੱਛਾ 18 'ਚ ਬਣਾਤਾ ਸੀਗਾ ਯੂ ਪੰਜਾਬੀ ਵਾਲਾ ਠੀਕ ਹੈ ਜੀ ਪਰ ਉਦੋਂ ਪੰਜਾਬੀ ਆਡੀਅੰਸ ਹੈ ਨਹੀਂ ਸੀਗੀ ਉਹ ਹੌਲੀ ਹੌਲੀ ਚੱਲ ਗਿਆ ਪਿਆ ਅੱਛਾ ਜੀ ਹੁਣ ਯਾਨੀ ਕਿ ਜ਼ਿਆਦਾ ਆਪਣਾ ਜ਼ਿਆਦਾ ਧਿਆਨ ਕੀ ਕਹਿ ਦਈਏ ਵੀ ਉੱਥੇ ਜੇ ਹਿੰਦੀ ਵਾਲੇ 'ਤੇ ਇੱਕ ਵੀਡੀਓ ਪੈਂਦੀ ਤਾਂ ਇੱਥੇ 10 ਪਾ ਦਿੰਦਾ ਮੈਂ ਅੱਛਾ ਜੀ ਦਸਾਂ ਦੀਆਂ ਵੀ ਜ਼ਿਆਦਾ ਹੀ ਪਾ ਦਿੰਦਾ ਉੱਥੇ ਬਹੁਤ ਘੱਟ ਕੰਮ ਹੁੰਦਾ ਹਿੰਦੀ ਬੋਲਣੀ ਬਹੁਤ ਔਖੀ ਯਾਰ ਸਹੀ ਗੱਲ ਨਾਲੇ ਪੰਜਾਬੀ ਵਧੀਆ ਪੰਜਾਬੀ ਪੰਜਾਬੀ ਆ ਫਿਰ ਕਹਿਣ ਦਾ ਨਾ ਬਿਲਕੁਲ ਅਤੇ ਉਹ ਤਾਂ ਬਸ ਇਹ ਆ ਨਾ ਯਾਰ ਹਿੰਦੀ 'ਚ ਤਾਂ ਪਾਉਣੀਆਂ ਪੈਂਦੀਆਂ ਆਡੀਅੰਸ ਜੁੜੀ ਹੈ ਹਾਂਜੀ ਔਰ ਉੱਥੇ ਜਾਣਕਾਰੀ ਵਾਲੀਆਂ ਪਾ ਦਈ ਦੀਆਂ ਕੋਈ ਨਾ ਕੋਈ ਜਾਣਕਾਰੀ ਵਧੀਆ ਹੋਵੇ ਪਾ ਦਈ ਦੀਆਂ ਕਈਆਂ ਨੂੰ ਯਾਰ ਜਦੋਂ ਮੇਰੀ ਵੀਡੀਓ ਕਿਸੇ ਦੇ ਸਾਹਮਣੇ ਆਉਂਦੀ ਹੈ ਕਿਸੇ ਨੂੰ ਮੇਰੀ ਸ਼ਕਲ ਨਹੀਂ ਪਸੰਦ ਕਿਸੇ ਨੂੰ ਮੇਰੀ ਆਵਾਜ਼ ਨਹੀਂ ਪਸੰਦ ਅੱਛਾ ਜੀ ਕਈਆਂ ਨੂੰ ਹੱਦ ਤੋਂ ਵੱਧ ਚਾਹੁਣ ਵਾਲੇ ਆ ਹੈ ਨਾ ਹਾਂਜੀ ਹਾਂਜੀ ਦੇਖੋ 2-4% ਤਾਂ ਹੁੰਦੇ ਹੀ ਆ ਜਿਹੜੇ ਜਿਹਨਾਂ ਨੇ ਡੀਮੋਟੀਵੇਟ ਕਰਨਾ ਹੁੰਦਾ ਅੱਛਾ ਜੀ ਚਲੋ ਕੋਈ ਗੱਲ ਨਹੀਂ ਉਹਨਾਂ ਦਾ ਕੋਈ ਮਸਲਾ ਨਹੀਂ ਪਰ ਜਿਹੜੇ ਆਪਣੇ ਦਰਸ਼ਕ ਆ ਉਹ ਜ਼ਿਆਦਾ ਜਾਣਕਾਰੀ ਦੀ ਮੈਥੋਂ ਉਮੀਦ ਰੱਖਦੇ ਆ ਅੱਛਾ ਜੀ ਵੀ ਕੋਸ਼ਿਸ਼ ਹੁੰਦੀ ਮੇਰੀ ਵੀ ਜਿਵੇਂ ਫੇਕ ਵੀਡੀਓ ਲੋਕ ਬਣਾਉਂਦੇ ਆ ਮੈਂ ਉਹਦਾ ਪਰਦਾ ਫਾਸ਼ ਕਰਦਾ ਵੀ ਬਾਈ ਇਹ ਐਂ ਨਹੀਂ ਹੁੰਦਾ ਨਾ ਇਹਨਾਂ ਕੰਮਾਂ ਤੋਂ ਬਚੋ ਹੈ ਨਾ ਅੱਛਾ ਜੀ ਹਾਂਜੀ ਕਿਉਂਕਿ ਆਪਾਂ ਨੂੰ ਯਾਰ ਆਪਾਂ ਕਿਹੜਾ ਦੇਖੋ ਕਿਸੇ ਤੋਂ ਕੁਛ ਲੈਣਾ ਹੈਗਾ ਬਿਲਕੁਲ ਵੀ ਇੱਕ ਤਾਂ ਹੁੰਦਾ ਨਾ ਬੰਦੇ ਮੈਂ ਕੁਛ ਕੁ ਯੂਟਿਊਬ ਦੇਖੇ ਆ ਚੈਨਲ ਉਹਨਾਂ ਦੇ ਹਜੇ ਨਾ ਹਜ਼ਾਰ ਹਜ਼ਾਰ ਸਬਸਕ੍ਰਾਈਬਰ ਨਹੀਂ ਹੋਇਆ ਹੁੰਦਾ ਹਾਂਜੀ ਅਤੇ ਨਾਲ ਉਹਨਾਂ ਦਾ ਫੋਨ ਨੰਬਰ ਦਿੱਤਾ ਹੁੰਦਾ ਉਹ ਕਹਿੰਦੇ ਨਾ ਜੇ ਤੁਸੀਂ ਸਾਥੋਂ ਸਲਾਹ ਲੈਣੀ ਆ ਤਾਂ 500 ਰੁਪਈਆ ਦਿਓ ਜਾਂ 200 ਰੁਪਈਆ ਦਿਓ ਤਾਂ ਅਸੀਂ ਤੁਹਾਡੇ ਨਾਲ ਫੋਨ 'ਤੇ ਗੱਲ ਕਰਾਂਗੇ ਓਕੇ ਲੋਕਾਂ ਨੇ ਨਾ ਐਂ ਕਮਾਈਆਂ ਬਣਾ ਲਈਆਂ ਉਹ ਇੱਧਰ ਉੱਧਰ ਕਰਕੇ ਕਿਉਂਕਿ ਆਪਾਂ ਕੁਛ ਕਿਸੇ ਤੋਂ ਲੈਣਾ ਨਹੀਂ ਗਾ ਹੈ ਨਾ ਬਿਲਕੁਲ ਹਾਂ ਇਹਦੇ 'ਚ ਇਹ ਚੀਜ਼ ਹੁੰਦੀ ਯਾਰ ਮੈਂ ਵੀ ਦੱਸ ਵੀ ਨਹੀਂ ਵੀ ਚਾਹੁੰਦਾ ਕੁਛ ਕੁ ਜਿਵੇਂ ਕਿ ਅਕਸਰ ਕਿੱਤਾ ਆਪਣਾ ਇਹ ਕੁਝ ਉਹ ਆਪਣੇ ਕੋਲ ਕਈ ਕੰਪਨੀ ਉਹਦੀ ਪ੍ਰਮੋਸ਼ਨ ਵੀ ਕਰ ਲਈ ਹੁੰਦੀ ਹੈ ਪੈਸੇ ਵੀ ਲਾਏ ਹੁੰਦੇ ਆ ਉਦੋਂ ਤਾਂ ਫਿਰ ਬਈ ਉਹਨਾਂ ਦੀ ਬੋਲੀ ਵੀ ਬੋਲਣੀ ਪੈਂਦੀ ਆ ਅੱਛਾ ਪਰ ਉਹਦੇ 'ਚ ਵੀ ਮੇਰੀ ਕੋਸ਼ਿਸ਼ ਹੁੰਦੀ ਵੀ ਮੈਂ ਨਿਰੀ ਪਰੀ ਜੋ ਕਹਿੰਦੇ ਉਹ ਨਹੀਂ ਬੋਲਦਾ ਵੀ ਜਿੰਨਾ ਮੈਨੂੰ ਸਹੀ ਲੱਗੇ ਜਿੰਨਾ ਗਾਹਕ ਦੇ ਅਤੇ ਬਹੁਤੀਆਂ ਪ੍ਰਮੋਸ਼ਨ ਵੀਡੀਓ ਮੈਂ ਛੱਡ ਵੀ ਦਿੰਦਾ ਹੁੰਦਾ ਅੱਛਾ ਜੀ ਵੀ ਜੇ ਕਿਸੇ ਦੇ ਨਾਲ ਐਂ ਲੱਗੇ ਨਾ ਵੀ ਯਾਰ ਵੀ ਇਹ ਠੱਗੀ ਵਜੂਗੀ ਉਹਦੀ ਮੇਰੀ ਕੋਸ਼ਿਸ਼ ਹੁੰਦੀ ਮੈਂ ਵੀਡੀਓ ਬੰਦ ਹੀ ਕਰ ਦਿੰਦਾ ਹੁੰਦਾ ਅੱਛਾ ਜੀ ਅੱਛਾ ਜੀ ਕਿੰਨਾ ਚੀਜ਼ਾਂ ਖਰਾਬ ਕੀਤੀਆਂ ਜੀ ਬਹੁਤ ਬਹੁਤ ਕੀਤੀਆਂ ਕਰਦੀਆਂ ਵੀ ਕੁਝ ਚੀਜ਼ਾਂ ਖਰਾਬ ਹੋਈਆਂ ਬਥੇਰਾ ਬਹੁਤ ਖਰਾਬ ਹੋਇਆ ਹਾਂ ਕਈ ਪ੍ਰਯੋਗ ਤੁਸੀਂ ਕਿਹਾ ਫੇਲ ਹੋ ਗਏ ਬਹੁਤ ਹੁੰਦੇ ਆ ਅੱਛਾ ਹੁਣ ਜੇ ਆਪਾਂ 10 ਕੰਮ ਬੈਠਦੇ ਹਾਂ ਉਹ 'ਚੋਂ 1 ਅੱਧਾ ਪਾਸ ਹੁੰਦਾ 9 ਤਾਂ ਫੇਲ ਵੀ ਹੋ ਜਾਂਦੇ ਅੱਛਾ ਜੀ ਅਤੇ ਫਿਰ ਅਲਮੋਨੀਅਮ ਦੀ ਲਾਈਨ ਕਿਵੇਂ ਕਿਹਨੂੰ ਵੇਖ ਕੇ ਸ਼ੁਰੂਆਤ ਕੀਤੀ ਉਹ ਤਾਂ ਯਾਰ ਕੁਛ ਨਹੀਂ ਘਰ ਬਾਹਰ ਲਾਉਣੇ ਸੀਗੇ ਕੰਮ ਦਾ ਬੰਦਾ ਹੁੰਦਾ ਇਹਦਾ ਇਲੈਕਟ੍ਰੋਨਿਕ ਦਾ ਸਿਆਲਾਂ 'ਚ ਅੱਛਾ ਜੀ ਅਤੇ ਉਹ ਘਰ ਲਾਉਣੇ ਹੀ ਬਾਥਰੂਮ ਨੂੰ ਬਾਹਰ ਅਤੇ ਉਹ ਮੈਂ ਚੱਲ ਮੈਂ ਲਾ ਦਿੰਦਾ ਜੀ ਉੱਥੋਂ ਸਮਾਨ ਲਿਆਂਦਾ ਘਰ ਆਰੀ ਨਾਲ ਕੱਟ ਕੇ ਲੋਹੇ ਵਾਲੀ ਨਾਲ ਜੋੜ ਕੇ ਲਾ ਉਹ ਲਾਉਂਦੇ ਲਾਉਂਦੇ ਗੁਆਂਢੀ ਆ ਗਏ ਕਹਿੰਦੇ ਸਾਡੇ ਵੀ ਬਾਹਰ ਲਾ ਦੇ ਉਹ ਹੋਰ ਆ ਗਏ ਚਲੋ ਐਂ ਚੱਲੀ ਗਿਆ ਪਰ ਅਸੀਂ ਉਹਦੇ 'ਚ ਜਿੰਨੇ ਵੀ ਬਾਰ ਲਾਏ ਹੈ ਨਾ ਅੱਜ ਤੱਕ ਇਹ ਰਿਕਾਰਡ ਆ ਵੀ ਵਾਕਿਆ ਨਾ ਚੱਲਦਾ ਉਹਦੇ 'ਚ ਯਾਰ ਹਾਂ ਅੱਜ ਤੱਕ ਸਾਡਾ ਬਾਹਰ ਨਹੀਂ ਤਕਰੀਬਨ ਮੂਲੋਂ ਕੋਈ ਪਾਣੀ ਪੂਣੀ ਪੈ ਕੇ ਗਲ ਜਾਵੇ ਤਾਂ ਕੀ ਕਹਿੰਦਾ ਨਹੀਂ ਤਾਂ ਨਾ ਬਹੁਤ ਜ਼ਿਆਦਾ ਬਾਰ ਸਾਡੇ ਉਵੇਂ ਦੇ ਜਿਵੇਂ ਲਾਏ ਆ ਇਹ ਨਹੀਂ ਆ ਵੀ ਲਮਕਦੇ ਫਿਰ ਇਹ ਇਲੈਕਟ੍ਰੋਨਿਕ ਨਾਲ ਚੰਗਾ ਸੀਗਾ ਉਹੀ ਤਾਂ ਚੰਗਾ ਸੀਗਾ ਇਹਦਾ ਕਾਰਨ ਇਹ ਆ ਯਾਰ ਇਹਦੇ 'ਚ ਤਾਂ ਇੱਕ ਬਸ ਪੈਸਾ ਪੂਸਾ ਨਹੀਂ ਮੈਂ ਕਮਾਇਆ ਇੰਨੇ ਸਾਲਾਂ 'ਚ ਮੈਂ ਤੁਹਾਨੂੰ ਐਵੇਂ ਆਖਾਂ ਅੱਛਾ ਜੀ ਤਜਰਬੇ ਕੀਤੇ ਆ ਇਲੈਕਟ੍ਰੋਨਿਕ ਦੇ ਵਿੱਚ ਇਸ ਕੰਮ ਦੀ ਫਿਰ ਮੁਹਾਰਤ ਤੁਸੀਂ ਕਿੱਥੋਂ ਲਈ ਪਿਆ ਬਸ ਐਂ ਫਿਰ ਸਿੱਖ ਗਏ ਅੱਛਾ ਜੀ ਐਂ ਮੈਂ ਤਾਂ ਤਜਰਬੇ ਆਪਦੇ ਨਾਲ ਝਟਕ ਨਹੀਂ ਲਾਉਣ ਦਾ ਵੀ ਨਹੀਂ ਪਤਾ ਸੀਗਾ ਅੱਛਾ ਜੀ ਯਾਰ ਬਸ ਯਾਰ ਕੁਦਰਤ ਨੇ ਥੋੜ੍ਹਾ ਜਿਹਾ ਮੈਂ ਦਾਤੇ ਦਾ ਸ਼ੁਕਰ ਕਰਦਾ ਵੀ ਮੈਨੂੰ ਇਹ ਹੋਰ ਕੰਮ ਦਾ ਤਾਂ ਮੈਨੂੰ ਪਤਾ ਨਹੀਂ ਪਰ ਇਸ ਜਦੋਂ ਮੈਂ ਕੋਈ ਕੰਮ ਕਰਨਾ ਉਦੋਂ ਆਤਮ ਵਿਸ਼ਵਾਸ ਦਿੱਤਾ ਵਾ ਅੱਛਾ ਜੀ ਮੇਰੇ 'ਚ 2 ਚੀਜ਼ਾਂ ਦਿਮਾਗ 'ਚ ਹੁੰਦੀਆਂ ਵੀ ਜਾਂ ਇਹ ਬਣ ਜੂ ਜਾਂ ਖਰਾਬ ਹੋ ਜੂ ਅੱਛਾ ਜੀ ਬਸ ਇੱਕੋ ਹੀ ਹੁੰਦਾ ਜਾਂ ਬਣ ਜੂ ਜਾਂ ਖਰਾਬ ਹੋ ਜੂ ਅਤੇ ਕੁਦਰਤੀ ਜਦੋਂ ਨਵਾਂ ਕੰਮ ਹੁੰਦਾ ਸਹੀ ਹੋ ਜਾਂਦਾ ਵੀ ਯਾਰ ਚਲੋ ਮੈਂ ਨਾ ਵੀਡੀਓ ਬਣਾਊਂਗਾ ਹੁਣ ਇੱਕ ਦਿਨ ਇੱਕ ਮੈਂ ਫੋਟੋ ਪਾਈ ਕੁਛ ਆਪਦੀ ਸੀਗੀ ਹੈ ਨਾ ਉਹ ਸ਼ਾਇਦ ਮੈਂ ਆਪਦੀ ਫੋਟੋ ਪਾ ਦਿੱਤੀ ਪੇਜ 'ਤੇ
एक दो बंदे ने कमेंट किया कि यह साड़ी रोटी च लत मारने वाला बंदा ठीक है। हाँ देखो यार मैं वीडियो नहीं पाँगा, चल ठीक है ना, आरो तो मैं नहीं पाँगा बिल्कुल यार, पहले लख वीडियो तो बनी पाई आरो तो मैथों वधिया बनिया वगा, बिल्कुल मैथों वधिया बनिया वगा, वो नाले कई समा पहला ते आए हैं, कई समा पहला मैथों वधिया तरीके ने समझाया उन्होंने। अच्छा जी ठीक है हाँ, ते वो नहीं तुम रोटी लत मारते थोड़े, एक सिर्फ मैं पंजाबी होने नाते पंजाबी वीडियो करता करके बिल्कुल बिल्कुल वो बस यार जैलसी होंगी है, बाकी कोई नहीं चलो आपां नूं ये हुंदा भी पता की है यार कुछ वीडियो देख के ना लोग सवाल कर लगे, लोगों बिल्कुल ये भी गल सवाल कर लगे। देखो मैं आरओ बारे जानकारी दित्ती, सोलर बारे दित्ती, जिहो जी मेरे तो जानकारी दित्ती गई दित्ती गई, जिन्हें लवाना सोलर 2 लाख रुपया लाना ढाई वो वीडियो वेखूगा ही, बिल्कुल मेरी भी वेखूगा नाल दहां दी होर वेखूगा होर रेकमेंड होणगे ठीक है। उस तो बाद वो दिमाग च कुछ तो आऊगा सवाल आउणगे सवाल आउणगे, वो दुकानदार नूं जाके पुछूगा भी आ किवें हुंदा, तो उन्हें जवाब देने पैणगे। जवाब देने पैणगे, फिर वो की कहणगे यार यूट्यूब वाले भकाई मारी जांदे इहनां नूं पता नहीं वास्ता नहीं कुछ, क्योंकि बिल्कुल उन्हां दा कारोबार थोड़ा असर पैंदा इह चीज़ दा पैंदा, पर देखो अपनी कोशिश है यार भी गाहक दे नाल भी ठगी ठुगी ना वजे है ना, वधिया रहे काम होर तो की है, बाकी आपां कहिड़ा यार दुकानदारां दे दुश्मन आ, देख बिल्कुल उन्होंने रोटी भी खानी है। दूजी बिल्कुल गल मेरी कोशिश तो यह होंगी यार भी मैं कदे भी कुछ लोग ये सोचते यार भी ये रेट खराब कर दिंदा, पहली तो गल मैं रेट दसदा नहीं हुंदा उहदे विच यार, जे मान के चलो भी एक आह 10 HP की मोटर है ना ये हाँ सड़ जी गई, हाँ जी कोई दुकानदार ये 3,000 लेंदा, कोई 5 लेंदा, कोई 7 लेंदा, ते मैं वीडियो चक के बोलदे आ भी ये तो 2,000 च बढ़ जाती है, वो मेरे वास्ते गलत गल है ना, बिल्कुल बिल्कुल हाँ मैं कदे ये काम नहीं किया ठीक है ठीक है, पर यह भी नहीं किया भी ये 10,000 च बजूगी, भी कई चीज़ा नजायज़ लोग पैसे भी लेंगे बिल्कुल उन्होंने भी ये दुख लगना ही है, बिल्कुल सही है कई हूँ इवें तार लाई, तार लाने दे 1,000-1,000 रुपया ला जाते हैं, जिहड़ा काम ही मतलब के चलो भी जायज़ मेहनत लो फिर आपदी, उन्होंने तुसीं तेल बालिया वो घर आए हैं, पर यह थोड़ा भी फिर गाहक नूं भी उन्होंने तो लुट कहना लेना ही है तो उन्होंने तो बई कहना ही है मैनू है ना, चलो कोई नहीं ये तो फिर हुंदा ही है यार, बिल्कुल समाज बिल्कुल है आपां बिल्कुल जिहदे च रहना, यह तो यार मैं अपने दर्शकों का धन्यवाद करना चाहुंदा मतलब जिहड़े मेरे ते विश्वास करते हैं, मेन चीज़ तो यह है। हाँ जी तो थंबनेल दे विच मतलब कि वह कुछ ना कुछ लोगों को करना ही पैंदा, पर कुछ थंबनेल च तां कीता चलो वक्खरी गल आ, टाइटल दे विच भी चल गया, पर गां जदों वीडियो दे विच जानकारी जमें उल्ट होंदी उदों फिर गुस्सा आउंदा, वो नहीं होनी चाहीदी, बिल्कुल उहनां कईआं दा तां जानी नुकसान भी हो जांदा। बिल्कुल सही देखो है हुण एक वारी वीडियो एक ने पाई ही, कहिंदा 50 रुपईआं दे विच वैल्डिंग सैट तैयार कर लो, ओह ठीक है उन्हें की किया एक प्लास्टिक की बाल्टी लई उस किलो लून पाया, 2 पानी दियां राड़ा, 2 राड़ा पाइया तांबे दियां, तो उन्हें वैल्डिंग कर दिता, अच्छा वैल्डिंग हो जाता है ठीक है, अच्छा पर वो मौत आ ना, मौत तो तुम हाथ फड़ी बैठे हैं। बिल्कुल बिल्कुल मैं फिर उत्ते वीडियो की भी बई ये मौत नूं हाथ दे विच ना फड़ो, ये मेरी मौत आ बचो ये तो, ये गलत हो गया ना 50 रुपईआं च वैल्डिंग, जां जिवें एक फ्री एनर्जी है वह भी ਇਹਦੇ 'ਤੇ ਮੈਂ ਬਹੁਤ ਜ਼ਿਆਦਾ ਲੋਕਾਂ ਨੂੰ ਰੌਲਾ ਪਾਉਣਾ ਵੀ ਬਾਈ ਅੱਜ ਤੱਕ ਨਹੀਂ ਬਣੀ ਨਾ ਬਣਨੀ ਆ, ਨਾ ਮੱਥਾ ਮਾਰੋ ਉੱਤੇ, ਉਹ 2 ਵੀਲ ਲਾਏ ਇੱਕ ਇੰਜਨ ਲਾਇਆ ਮੋਟਰ ਇੰਜਨ ਨੂੰ ਘੁਮਾਉਂਦੀ, ਅਤੇ ਉਹ ਪਾਕਿਸਤਾਨੀ ਵੀਡੀਓ ਜੀਆਂ ਕਾਫੀ ਹੈਗੀਆਂ, ਹਾਂਜੀ ਹਾਂਜੀ ਉਹਨੂੰ ਫ੍ਰੀ ਐਨਰਜੀ ਕਹਿ ਦਿੰਦੇ ਆ, ਅੱਛਾ ਅਤੇ ਉਹਦੇ 'ਤੇ ਬਹੁਤ ਲੋਕਾਂ ਦਾ ਫੋਨ ਵੀ ਆਉਂਦੇ ਹੁੰਦੇ ਆ, ਅਤੇ ਮੈਂ ਤਾਂ ਕਾਫੀ ਵੀ ਨਾ ਬਣਾਓ ਯਾਰ ਵੀ ਇਹ ਨਹੀਂ ਬਣਨਾ ਹੈਗਾ, ਅੱਜ ਤੱਕ ਨਹੀਂ ਬਣੀ, ਕਿਉਂਕਿ ਜਿਹੜੇ ਪੜ੍ਹੇ ਲਿਖੇ ਫਿਜ਼ਿਕਸ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਐਨਰਜੀ ਨੂੰ ਨਾ ਪੈਦਾ ਕੀਤਾ ਜਾਂਦਾ ਨਾ ਖਤਮ ਕੀਤਾ ਜਾਂਦਾ ਹੈ ਨਾ, ਇਹਦਾ ਰੂਪ ਬਦਲ ਸਕਦੇ ਹਾਂ, ਬਿਲਕੁਲ ਅਤੇ ਇਹ ਚੀਜ਼ਾਂ ਯਾਰ ਗਲਤ ਹੋ ਜਾਂਦੀਆਂ ਇਹੋ ਜਿਹੀਆਂ ਫੇਕ ਜਾਣਕਾਰੀਆਂ ਬਹੁਤ, ਔਰ ਵਿਊ ਵੀ ਉਹਨਾਂ ਦੇ ਜ਼ਿਆਦਾ ਨਿਕਲਦੇ ਆ। ਬਿਲਕੁਲ ਵੀਰ ਜੀ, ਹੁਣ ਤੁਹਾਡੇ ਕਿੰਨੇ ਚੈਨਲ ਚੱਲ ਰਹੇ ਨੇ, ਪੇਜ ਕਿੰਨੇ ਚੱਲ ਰਹੇ ਨੇ ਜਿਨ੍ਹਾਂ ਤੁਸੀਂ ਕੰਮ ਕਰ ਰਹੇ ਹੋ? ਵੈਸੇ ਤਾਂ ਯਾਰ ਯੂਟਿਊਬ 'ਤੇ ਆਪਣੇ 2 ਹੈਗੇ ਆ ਚੈਨਲ, ਹਾਂਜੀ, ਅਤੇ 4 ਕੁ ਮੇਰੇ ਖਿਆਲ ਨਾਲ ਅਤੇ ਫੇਸਬੁੱਕ 'ਤੇ ਪੇਜ ਆ, 1 ਇੰਸਟਾਗ੍ਰਾਮ 'ਤੇ ਪੇਜ ਆ। ਅੱਛਾ ਜੀ, ਅਤੇ ਸਭ ਤੋਂ ਪਹਿਲਾਂ ਪਲੇ ਬਟਨ ਕਦੋਂ ਆਇਆ ਜੀ ਤੁਹਾਡਾ, ਕਿਹੜੇ ਚੈਨਲ ਦਾ ਆਇਆ? 18 'ਚ ਆ ਗਿਆ, 2018 'ਚ ਜੁਲਾਈ ਜੂਨ ਜੁਲਾਈ 'ਚ ਆ ਗਿਆ ਸੀਗਾ, ਅੱਛਾ ਜਿਹੜਾ ਹਿੰਦੀ ਵਾਲਾ, ਅੱਛਾ ਜੀ, ਮਿਸਟਰ ਸੇਵਕ ਮਕੈਨੀਕਲ, ਠੀਕ ਹੈ ਜੀ। ਅਤੇ ਫਿਰ ਜੋ ਤੁਸੀਂ ਆਮ ਤੁਸੀਂ ਦੂਜਿਆਂ ਨੂੰ ਵੀਡੀਓ 'ਚ ਦੇਖਿਆ ਹੋਣਾ ਪਲੇ ਬਟਨ ਮਿਲਦੇ ਨੇ, ਲੋਕ ਖੁਸ਼ ਹੁੰਦੇ ਨੇ, ਤੁਹਾਡਾ ਤਜਰਬਾ ਕਿਵੇਂ ਦਾ ਜਦੋਂ ਪਹਿਲੀ ਵਾਰੀ ਪਲੇ ਬਟਨ ਯੂਟਿਊਬ ਦਾ ਆਇਆ ਘਰ ਦੇ ਵਿੱਚ?
ਖੁਸ਼ੀ ਹੁੰਦੀ ਆ ਕਿਉਂਕਿ ਅਕਸਰ ਅੱਗੇ ਅਵਾਰਡ ਤੋਂ ਮਿਲਦਾ ਹੈ। ਸਨਮਾਨ ਮਿਲਦਾ ਯਾਰ, ਉਹ ਵੀ ਯੂਟਿਊਬ ਵੱਲੋਂ ਹੈ ਨਾ, ਅਮਰੀਕਾ 'ਚੋਂ ਆਇਆ। ਬਿਲਕੁਲ, ਪਹਿਲੇ ਵਾਰੀ ਤਾਂ ਬਹੁਤ ਖੁਸ਼ੀ ਹੁੰਦੀ ਹੈ, ਕੋਈ ਸ਼ੱਕ ਨਹੀਂ। ਪਰਿਵਾਰ ਕਿਵੇਂ ਉਸ ਚੀਜ਼ ਨੂੰ ਰਿਐਕਟ ਕੀਤਾ? ਹਾਂ ਹੁੰਦਾ ਹੀ ਆ, ਕਿਉਂਕਿ ਉਦੋਂ ਬਿਲਕੁਲ ਹੀ 2018 'ਚ ਦੇਖੋ ਨਾ, ਉਹ ਤਾਂ ਬਹੁਤ ਅਨੋਖੀ ਚੀਜ਼ ਸੀ ਇਹ। ਚਲੋ ਬਾਅਦ 'ਚ ਤਾਂ ਹੁਣ ਤਾਂ ਅੱਜ ਕੱਲ੍ਹ ਤਾਂ ਬਹੁਤ ਹਰ ਇੱਕ ਨੂੰ ਮਿਲੀ ਜਾਂਦੀ ਆ, ਨੋਰਮਲ ਚੀਜ਼ ਹੈ ਤਾਂ। ਹੁਣ ਤੱਕ ਕਿੰਨੇ ਅਵਾਰਡ ਤੁਹਾਡੇ ਕੋਲ ਜੀ? ਹੋਰ 4-5 ਆਉਣ ਵਾਲਾ ਹੈਗਾ। ਅੱਛਾ ਜੀ, ਜੇ ਗੱਲ ਕਰੀਏ ਪਰਿਵਾਰ ਵਿੱਚ ਇਸ ਟਾਈਮ ਤੁਹਾਡੇ ਨਾਲ ਕੌਣ ਕੌਣ ਮੌਜੂਦ ਨੇ ਜੀ? ਪਰਿਵਾਰ ਦੀ ਗੱਲ ਕਰੀਏ ਤਾਂ ਅਸੀਂ 6 ਮੈਂਬਰ ਹਾਂ ਜੀ ਪਰਿਵਾਰ ਦੇ, 2 ਬੱਚੇ ਆ। ਅੱਛਾ ਜੀ, 2 ਅਸੀਂ ਹੋ ਗਏ ਅਤੇ 2 ਮਾਤਾ ਪਿਤਾ ਹੋ ਗਏ। ਅੱਛਾ ਜੀ ਵੀਰ ਜੀ, ਜੇ ਓਵਰਆਲ ਗੱਲ ਕਰੀਏ ਤੁਹਾਡਾ ਕਿੰਨਾ ਕੁ ਰੈਵਨਿਊ ਮਿਲ ਜਾਂਦਾ ਹੁਣ, ਜੋ ਤੁਸੀਂ ਸਹੀ ਵੀਡੀਓ ਚੱਲ ਰਹੀਆਂ ਤੁਹਾਡੀਆਂ? ਮੇਰਾ ਯਾਰ ਬਸ ਤਕਰੀਬਨ ਦੱਸਿਆ ਵੀ 40-50,000 ਰੁਪਏ ਤੱਕ ਆ ਜਾਂਦਾ ਜੇ ਮੈਂ ਚੰਗੀ ਮਿਹਨਤ ਕਰਦਾ ਵਾ। ਅੱਛਾ ਠੀਕ ਹੈ ਜੀ। ਉਹ ਜਿਹੜੇ ਲੱਖਾਂ ਰੁਪਈਆਂ ਵਾਲੀ ਗੱਲ ਆ, ਉਹ ਤਾਂ ਐਵੇਂ ਮੈਨੂੰ ਤਾਂ ਝੂਠ ਲੱਗਦੀ, ਕਿਉਂਕਿ ਮੈਨੂੰ ਤਾਂ ਆਏ ਨਹੀਂ ਕਦੇ। ਅੱਛਾ ਜੀ, ਸਿੱਧੀ ਜੀ ਗੱਲ ਆ। ਠੀਕ ਹੈ, ਪਤਾ ਨਹੀਂ ਕਿਵੇਂ ਲੋਕ ਕਹਿ ਜਾਂਦੇ ਸਾਨੂੰ 2 ਲੱਖ ਆ ਗਿਆ, 3 ਆ ਗਿਆ, ਇੰਨਾ ਵਾਧੂ ਆ ਯਾਰ, ਦੇਖ ਵਾਧੂ ਆ ਇੰਨਾ। ਬਿਲਕੁਲ, ਤੁਸੀਂ 1,000 ਰੁਪਈਆ ਦਿਹਾੜੀ ਪਾ ਰਹੇ ਆ, 30,000 ਵੀ ਹੋ ਗਿਆ, ਅਤੇ ਚਲੋ ਜੇ 50 ਹੋ ਗਿਆ, 45-50 ਹੋ ਗਿਆ, 1,500-1,400 ਘਰ ਦਾ ਤੁਸੀਂ ਕੰਮ ਕਰਦੇ ਫਿਰਦੇ, ਪ੍ਰੈਸ਼ਰ ਤੁਹਾਡੇ 'ਤੇ ਕਿਸੇ ਦਾ ਨਹੀਂ। ਠੀਕ ਆ, ਤੁਹਾਡਾ ਆਪਦਾ ਕੰਮ ਆ, ਹੋਰ ਕੀ ਚਾਹੀਦਾ, ਵਧੀਆ ਵਾ। ਅਤੇ ਕਈ ਬੰਦੇ ਤੁਹਾਡੀਆਂ ਵੀਡੀਓ ਕਾਪੀ ਕਰ ਲੈਂਦੇ ਹੁਣ, ਉਹਨਾਂ ਨੂੰ ਕੀ ਕਹੋ? ਚਲੋ ਕੋਈ ਨਹੀਂ ਯਾਰ, ਕਰਨਾ ਪਰ ਹੁਣ ਨਹੀਂ ਕਰਦੇ, ਪਹਿਲਾਂ ਜ਼ਿਆਦਾ ਕਰਦੇ, ਅੱਛਾ ਜੀ, ਹੁਣ ਲੋਕਾਂ ਨੂੰ ਪਤਾ ਲੱਗ ਗਿਆ। ਅਸਲ ਵਿੱਚ ਨਾ ਉਹਨੂੰ ਟੂਲ ਇਹਨਾਂ ਨੇ ਆਪ ਹੀ ਦੇਤੇ ਜ਼ਿਆਦਾ, ਉਹ ਆਪਦੇ ਆਪ ਹੀ ਬੰਦ ਬੁੰਦ ਕਰ ਦਿੰਦੇ ਫੇਸਬੁੱਕ ਵਾਲੇ, ਯੂਟਿਊਬ ਵਾਲੇ। ਜੇ ਕੋਈ ਵੈਸੇ ਤਾਂ ਮੰਨ ਕੇ ਚੱਲੋ ਵੀ ਮੈਂ ਇੱਕ ਵੀਡੀਓ ਪਾਤੀ, ਉਹਦੇ 4 ਲੱਖ ਵਿਊ ਨਿਕਲ ਗਿਆ, ਜਦੋਂ ਮੇਰੀ ਕਾਪੀ ਕਰਕੇ ਅਗਲਾ ਪਾਊਗਾ, ਉਹਦੇ ਵੱਧ ਤੋਂ ਵੱਧ ਕਿੰਨੇ ਵਿਊ ਨਿਕਲ, 20,000 ਨਿਕਲ ਜੂ, 30 ਨਿਕਲ ਜੂਗਾ, ਕਿਉਂਕਿ ਪਹਿਲਾਂ ਵੀਡੀਓ ਤਾਂ ਮੇਰੀ ਚੱਲੀ ਹੋਈ ਹੈ। ਹਾਂਜੀ, ਉਹਨੂੰ ਮੈਂ ਤਾਂ ਕੁਛ ਨਹੀਂ ਕਹਿੰਦਾ, ਚੱਲੀ ਚੁੱਲੀ ਆਉਂਦੀ ਕੁਛ ਨਹੀਂ, ਪਰ ਜੇ ਕੋਈ ਬੰਦਾ ਤੰਗ ਕਰਦਾ ਫਿਰ ਉਹਨੂੰ ਥੋੜ੍ਹਾ ਜਿਹਾ ਸਬਕ ਸਿਖਾ ਵੀ ਦੇਈਦਾ। ਠੀਕ ਹੈ ਜੀ, ਉਹ ਜਿਵੇਂ ਦਾ ਬੰਦਾ ਹੋਵੇ ਉਸ ਟਾਈਮ। ਹਾਂ, ਜੇ ਕਈ ਵਾਰੀ ਕੋਈ ਇਹੋ ਜਿਹਾ ਹੁੰਦਾ ਨਾ, ਅਗਲਾ ਕਹਿੰਦਾ ਯਾਰ ਦੇਸੀ ਹੈ ਗਿਆ, ਇਹਨੂੰ ਕੀ ਪਤਾ, ਫਿਰ ਉਹ ਥੋੜ੍ਹੀ ਜਿਹੀ ਉਹਨੂੰ ਮੱਤ ਜੀ ਦੇ ਦੇਈ ਦੀ ਆ। ਠੀਕ ਹੈ ਵੀਰ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਵੀ ਬਹੁਤ ਧੰਨਵਾਦ। ਹੋਰ ਦੱਸੋ।